ਪੰਜਾਬੀ ਰੇਡੀਓ USA ਸੁਣ ਰਹੇ ਸਾਰੇ ਹੀ ਮਾਣਯੋਗ ਅਤੇ ਸਤਿਕਾਰ ਅਤੇ ਸਰੋਤਿਆਂ ਨੂੰ ਬਹੁਤ ਹੀ ਪਿਆਰ ਸਤਿਕਾਰ ਸਹਿਤ ਦੋਨੋਂ ਵੱਲ ਜੋੜ ਕੇ ਨਿੱਘੀ ਜਿਹੀ ਸਤਿ ਸ੍ਰੀ ਅਕਾਲ ਸਭ ਨੂੰ ਜੀ ਇਹਨੂੰ ਆਖਦੇ ਹਾਂ ਸੋ ਅਤੇ ਪ੍ਰੋਗਰਾਮ ਖਬਰ ਅਤੇ ਨਜ਼ਰ ਦੇ ਵਿੱਚ ਆਪ ਸਭ ਦਾ ਨਿੱਘਾ ਸਵਾਗਤ ਹੈ। ਅੱਜ 14 ਮਾਰਚ ਦਿਨ ਹੈਗਾ ਜੀ, ਸ਼ਨਿਚਰਵਾਰ। ਆਪਣੇ ਨਾਲ ਜੁੜ ਚੁੱਕੇ ਨੇ ਮਿੰਟੂ ਗੁਰੂ ਸਰੀਆ ਜੀ ਮਲੋਟ ਸਟੂਡੀਓਜ਼ ਤੋਂ। ਮਿੰਟੂ ਜੀ ਇਹਨੂੰ ਸਵਾਗਤ ਹੈ, ਸਤਿ ਸ੍ਰੀ ਅਕਾਲ। ਸ਼ੁਕਰੀਆ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਸਾਡੇ ਅੱਜ ਦੇ ਪ੍ਰੋਗਰਾਮ ਖਬਰ ਅਤੇ ਨਜ਼ਰ ਉਸ ਨੂੰ ਸਪੋਂਸਰ ਕਰਦੇ ਨੇ ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਦੇ ਕੋਲੋਂ ਤੁਸੀਂ ਹਰ ਇੱਕ ਤਰੀਕੇ ਦੀ ਇੰਸ਼ੋਰੈਂਸ ਕਰਵਾ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਲਈ ਕਾਲ ਕਰ ਸਕਦੇ ਹੋ ਨੰਬਰ 408-272-2500 ਦੇ ਉੱਤੇ। ਇਸ ਦੇ ਨਾਲ ਨਾਲ ਕ੍ਰਿਸ਼ਨ ਧਨੋਤਾ ਯੂਨੀਵਰਸਿਟੀ, ਬਲਜਿੰਦਰ ਸਿੰਘ ਨਿੱਜਰ ਵੁੱਡਲੈਂਡ, ਸੁੱਚਾ ਸਿੰਘ ਸ਼੍ਰੀ ਮਾਛੀਵਾੜਾ ਸਾਹਿਬ, ਹਰਮਿੰਦਰ ਸਮਰਾ ਸੈਕਰਾਮੈਂਟੋ, ਗੁਰਪਾਲ ਸਿੰਘ ਸੰਧੂ ਐਂਟੀਲੋਪ, GN ਟਾਇਰ ਐਂਡ ਲੂਬ ਵਾਲੇ, ਜਿਨ੍ਹਾਂ ਦੇ ਕੋਲੋਂ ਤੁਸੀਂ ਟਰੱਕ ਵਾਸ਼, ਆਇਲ ਚੇਂਜ, ਏਅਰ ਬ੍ਰੇਕ ਦਾ ਕੰਮ ਕਰਵਾ ਸਕਦੇ ਹੋ, ਨਵੇਂ ਪੁਰਾਣੇ ਟਾਇਰ ਵਾਜਿਬ ਕੀਮਤਾਂ 'ਤੇ ਖਰੀਦ ਸਕਦੇ ਹੋ। ਸੈਂਟਾਨੈਲਾ ਮਡੇਰਾ ਦੇ ਵਿੱਚ ਲੋਕੇਸ਼ਨ ਨੇ, ਕਾਲ ਕਰ ਸਕਦੇ ਹੋ 9970-290-270-0113। ਵੈਸਟ ਕੋਸਟ ਟਰੱਕ ਡਰਾਈਵਿੰਗ ਸਕੂਲ ਫਰੈਜ਼ਨੋ ਵਾਲੇ, ਜਿਹੜੇ ਕਿ ਤੁਹਾਨੂੰ ਟਰੱਕ ਦਾ ਲਾਈਸੈਂਸ ਵਧੀਆ ਸਿਖਲਾਈ ਦੇ ਕੇ ਘੱਟ ਸਮੇਂ ਦੇ ਵਿੱਚ ਲੈਣ ਦੇ ਵਿੱਚ ਇਹ ਸਹਾਇਤਾ ਕਰਦੇ ਨੇ। ਕਾਲ ਅਜੀਤ ਅਟਵਾਲ 5598-374-4541। ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਤੁਸੀਂ ਆ ਕੋਈ ਹੋਰ ਕਾਰੋਬਾਰ ਇਸ ਪ੍ਰੋਗਰਾਮ ਨੂੰ ਸਪੋਂਸਰ ਕਰਨਾ ਚਾਹੁੰਦੇ ਹੋ, ਸੰਪਰਕ ਕਰ ਸਕਦੇ ਹੋ ਨੰਬਰ 408-722-7698 ਦੇ ਉੱਤੇ। ਗੱਲਬਾਤ ਦਾ ਸਿਲਸਿਲਾ ਮਿੰਟੂ ਜੀ ਸ਼ੁਰੂ ਕਰਦੇ, ਕਹਿੰਦੇ ਪੰਜਾਬ ਵਿੱਚ ਖੁਸ਼ੀਆਂ ਗਮੀਆਂ ਵੀ ਹੋਣ ਲੱਗੀਆਂ ਨੇ ਪ੍ਰਭਾਵਿਤ ਕੋਰੋਨਾ ਵਾਇਰਸ ਖਿਲਾਫ, ਸੂਬਾ ਸਰਕਾਰ ਦੇ ਪ੍ਰਬੰਧ ਵੀ ਡੋਲਣ ਲੱਗੇ। ਬਿਲਕੁਲ, ਹੁਣ ਤੇ ਪੂਰੇ ਕੌਮਾਂਤਰੀ ਪੱਧਰ ਤੇ ਆਪਾਂ ਵੇਖ ਸਕਦੇ, ਕਿਉਂਕਿ ਦੁਨੀਆ ਤਾਂ ਵੈਸੇ ਵੀ ਕਹਿੰਦੀ ਹੈ ਨਾ ਕਿ ਗਲੋਬਲ ਪਿੰਡ ਬਣੀ ਗਈ ਆ, ਤੇ ਹੁਣ ਸਾਰੀ ਦੁਨੀਆ 'ਚ ਹੀ ਅਸਰ ਪੈ ਰਿਹਾ ਇਸ ਚੀਜ਼ ਦਾ। ਤੁਸੀਂ ਵੇਖੋ ਨਾ, ਅਮੈਰੀਕਾ ਆਪਣੇ ਪੱਧਰ ਤੇ ਬਹੁਤ ਵੱਡੇ ਫੈਸਲੇ ਲੈ ਰਿਹਾ, ਫਿਰ ਕੈਨੇਡਾ ਵੀ ਲੈ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਵੱਡੇ ਫੈਸਲੇ। ਆਸਟ੍ਰੇਲੀਆ ਦੇ ਵਿੱਚ ਵੀ ਇਸ ਤਰ੍ਹਾਂ ਦੀ ਇੱਕ ਫੈਲੀ ਹੋਈ ਆ ਗੱਲ ਕਿ ਫੈਸਲੇ ਲੈਣੇ ਚਾਹੀਦੇ, ਕਿਉਂਕਿ ਉਹਨਾਂ ਦਾ ਵੀ ਇੱਕ ਮੰਤਰੀ ਹੈ ਜਿਹੜਾ ਲਪੇਟੇ 'ਚ ਆਇਆ ਪਿਆ। ਤਾਂ ਕੁੱਲ ਦੁਨੀਆ ਦੇ ਵਿੱਚ ਹੀ ਜੇ ਵੇਖੋਗੇ, ਚੀਨ ਤੋਂ ਬਾਅਦ, ਚੀਨ ਨੇ ਤੇ ਸਗੋਂ ਹੁਣ ਕਾਬੂ ਪਾਉਣਾ ਸ਼ੁਰੂ ਕਰ ਲਿਆ। ਉਹਨਾਂ ਦੇ ਜੇ ਵੇਖੋਗੇ ਨਵੇਂ ਕੇਸ ਦੀ ਦਰ ਤੇ ਬਹੁਤ ਘੱਟ ਆ, ਜਦਕਿ ਪੂਰੇ ਸੰਸਾਰ ਦੇ ਵਿੱਚ ਲਗਭਗ 120 ਦੇਸ਼ ਹੁਣ ਇਸ ਲਪੇਟੇ 'ਚ ਆ ਗਏ ਆ। ਤਾਂ ਸਮੁੱਚੇ ਵਰਲਡ ਨੂੰ ਜੇ ਆਪਾਂ ਚੌਕਟੇ 'ਚ ਰੱਖੀਏ, ਸੰਸਾਰ ਦੇ ਪੱਧਰ ਤੇ ਗੱਲ ਕਰੀਏ, ਤਾਂ ਸਾਰੀ ਦੁਨੀਆ ਦੇ ਵਿੱਚ ਹੀ ਖੁਸ਼ੀ ਗਮੀ ਪ੍ਰਭਾਵਿਤ ਹੋ ਰਹੀ ਆ। ਤਾਂ ਖੈਰ, ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਇੱਕ ਬਹੁਤ ਵੱਡਾ ਭਾਈਚਾਰਾ ਹੈ ਜਿਹੜਾ, ਉਹ ਇੱਥੇ ਵੀ ਰਹਿੰਦਾ ਤੇ ਪ੍ਰਦੇਸਾਂ 'ਚ ਵੀ ਰਹਿੰਦਾ। ਭਾਵ ਇਹ ਆ ਕਿ ਉਹਨਾਂ ਦਾ ਜੁੜਾਵ ਇੱਧਰ ਵੀ ਆ ਤੇ ਰਹਿਸ਼ ਜਿਹੜੀ ਆ ਉੱਧਰ ਵੀ ਆ। ਸੋ ਜਿਹੜੀ ਖੁਸ਼ੀ ਗਮੀ ਉਹ ਸਾਂਝੀ ਆ। ਤਾਂ ਹੁਣ ਜਦੋਂ ਤੁਹਾਨੂੰ ਪਤਾ ਹੀ ਆ ਕਿ ਭਾਰਤ ਸਰਕਾਰ ਨੇ ਫੈਸਲੇ ਲਏ, 15 ਅਪ੍ਰੈਲ ਤੇ ਇੱਕ ਵੀਜ਼ੇ ਕੈਂਸਲ ਕੀਤੇ ਗਏ, ਤਾਂ ਜਿਹੜੇ ਅਗਾਊ ਪ੍ਰੋਗਰਾਮ ਬਣੇ ਸਨ ਵਿਆਹ ਸ਼ਾਦੀਆਂ ਦੇ, ਤੇ ਜਿਹਨਾਂ ਦੇ ਵਿੱਚ ਖਾਸ ਤੌਰ ਤੇ NRIs ਦੀ ਸ਼ਿਰਕਤ ਹੋਣੀ ਸੀ, ਬਾਹਰੋਂ ਆਉਣੇ ਸੀਗੇ, ਕਈ ਵਿਆਹ ਤੇ ਇਸ ਤਰ੍ਹਾਂ ਦੇ ਹੁੰਦੇ ਆ ਕਿ NRI ਆਏ ਤੋਂ ਬਗੈਰ ਪੂਰੇ ਨਹੀਂ ਹੁੰਦੇ, ਖੁਸ਼ੀ ਨਹੀਂ ਪੂਰੀ ਹੁੰਦੀ, ਕਿਉਂਕਿ ਰਿਸ਼ਤੇ ਜਿਹੜੇ ਆ ਬਹੁਤ ਗੂੜੇ ਹੁੰਦੇ ਆ, ਸਾਥ ਬੜੇ ਗੂੜੇ ਹੁੰਦੇ ਆ। ਤਾਂ ਉਹ ਜਿਹੜੇ ਵਿਆਹ ਸੀਗੇ ਜਿਹਨਾਂ ਨੇ ਟਿਕਟਾਂ ਬੁੱਕ ਕਰਾਈਆਂ ਹੋਈਆਂ ਸੀਗੀਆਂ, ਸਾਰੀਆਂ ਤਿਆਰੀਆਂ ਮੁਕੰਮਲ ਸੀ, ਤੋਹਫੇ ਤਾਫੇ ਵੀ ਖਰੀਦੇ ਹੋਣੇ ਆ ਕਿ ਫੁੱਫੜ ਨੂੰ ਆਹ ਦਿਆਂਗੇ, ਮਾਸੜ ਨੂੰ ਆਹ ਦਿਆਂਗੇ, ਉਹ ਸਾਰੇ ਦੱਸਦੇ ਆ ਕਿ ਬਹੁਤ ਹੱਦ ਤੱਕ ਜਿਹੜੇ ਪ੍ਰਭਾਵਿਤ ਹੋ ਗਏ ਆ, ਜਿੰਨੇ ਵੀ ਇੱਥੇ ਆਯੋਜਨ ਰੱਖੇ ਹੋਏ ਸਨ ਇਸ ਤਰ੍ਹਾਂ ਦੇ। ਤਾਂ ਕੁਛ ਮੀਡੀਆ ਕਰਮੀ ਜਿਹੜੇ ਆ ਉਹ ਲੱਗੇ ਹੋਏ ਆ, ਜਿਹਨਾਂ ਦੀਆਂ ਟਿਕਟਾਂ ਹੋਈਆਂ ਸਨ ਉਹਨਾਂ ਦੇ ਨਾਲ ਗੱਲਬਾਤ ਕਰਨ ਦੇ ਵਿੱਚ। ਤਾਂ ਕਾਫੀ ਜ਼ਿਆਦਾ ਵੈਸੇ ਵੀ ਡਰ ਹੈ ਕਿ ਉੱਧਰ ਦੇ ਲੋਕ ਟਰੈਵਲ ਕਰਨ ਤੋਂ ਵੀ ਘਬਰਾ ਰਹੇ ਕਿ ਸ਼ਡੋ ਖੜਾ ਹੈ, ਕੋਈ ਨਹੀਂ ਬਾਅਦ ਦੇ ਵਿੱਚ। ਪਰ ਜਿਹੜੇ ਉਹ ਰੱਖੇ ਹੋਏ ਸਨ ਵਿਆਹ ਸ਼ਾਦੀ ਦੇ ਸਮਾਗਮ, ਉਹ ਹੁਣ ਪ੍ਰਭਾਵਿਤ ਹੋ ਰਹੇ ਆ, ਮਤਲਬ ਕਿ ਅਗਾਂਹ ਪਿਛਾਂਹ ਕੀਤੇ ਜਾ ਰਹੇ ਆ। ਇਸੇ ਤਰ੍ਹਾਂ ਸਾਡੇ ਇਸ ਦੌਰ ਦੇ ਵਿੱਚ ਤੁਹਾਨੂੰ ਪਤਾ ਵਿਸਾਖੀ ਤੋਂ ਪਹਿਲਾਂ ਕਾਫੀ ਸਮਾਗਮ ਜਿਹੜੇ ਆ ਧਾਰਮਿਕ ਤੌਰ ਤੇ ਮਨਾਏ ਜਾਂਦੇ ਆ, ਕਿਉਂਕਿ ਵਿਸਾਖੀ ਤੋਂ ਬਾਅਦ ਵਾਢੀਆਂ ਜਿਹੜੀਆਂ ਜ਼ੋਰਾਂ ਤੇ ਹੋ ਜਾਂਦੀਆਂ, ਉਸ ਤੋਂ ਪਹਿਲਾਂ ਟੂਰਨਾਮੈਂਟ ਚਾਹੇ ਦੂਸਰੇ ਜਿਹੜੇ ਧਾਰਮਿਕ ਸਮਾਗਮ ਆ ਉਹ ਸਾਰੇ ਜਿਹੜੇ ਆ ਨਿਬੇੜੇ ਜਾਂਦੇ ਆ। ਇੱਕ ਤਰ੍ਹਾਂ ਨਾਲ ਕਹੀਏ ਸਾਡਾ ਨਵਾਂ ਸਾਲ ਸ਼ੁਰੂ ਹੋ ਜਾਂਦਾ ਵਿਸਾਖੀ ਤੋਂ, ਤਾਂ ਉਹ ਸਾਲ ਦੇ ਅੰਤ ਤੱਕ ਜਿਹੜੇ ਦੂਸਰੇ ਹੁੰਦੇ ਆ ਕੰਮ ਕਰਨੇ ਪਰੇ ਚਾੜ ਲੈ ਜਾਂਦੇ ਆ। ਤਾਂ ਹੁਣ ਹੋ ਕੀ ਰਿਹਾ ਕਿ ਧਾਰਮਿਕ ਆਯੋਜਨ ਵੀ ਇਸ ਪ੍ਰਭਾਵ ਹੇਠ ਆ ਕੇ ਧਾਰਮਿਕ ਆਯੋਜਨ ਵੀ ਜਿਹੜੇ ਆ ਉਹ ਵੀ ਰੱਦ ਕੀਤੇ ਜਾ ਰਹੇ ਆ, ਹਵਾਲੇ ਦਿੱਤੇ ਜਾ ਰਹੇ ਆ ਕੋਰੋਨਾ ਵਾਇਰਸ ਦੇ। ਪਰ ਬਹਰਹਾਲ ਟੂਰਨਾਮੈਂਟ ਜਿਹੜੇ ਪਿੰਡ ਪੱਧਰ ਦੇ ਟੂਰਨਾਮੈਂਟ ਉਹ ਹਾਲੇ ਚੱਲ ਰਹੇ ਆ ਪਿੰਡਾਂ ਦੇ ਵਿੱਚ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਮੈਨੂੰ ਲੱਗਦਾ ਕਿ ਇਹਨਾਂ ਤੇ ਵੀ ਤਲਵਾਰ ਜਿਹੜੀ ਆ ਲਟਕ ਸਕਦੀ ਆ। ਪੰਜਾਬ ਸਰਕਾਰ ਕੋਈ ਫੈਸਲਾ ਇਹਨਾਂ ਤੇ ਲੈ ਸਕਦੀ ਹੈ ਕਿ ਭਾਈ ਇਹ ਆਯੋਜਨ ਬੰਦ ਕਰ ਦਿਓ, ਕਿਉਂਕਿ ਫੈਸਲੇ ਸਖ਼ਤ ਲੈ ਜਾ ਸਕਦੇ ਆ। ਤਾਂ ਦੂਜੇ ਪਾਸੇ ਜਿਹੜੀ ਤੁਸੀਂ ਪ੍ਰਬੰਧਾਂ ਦੀ ਗੱਲ ਕੀਤੀ ਆ, ਬਾਕੀ ਪ੍ਰਬੰਧਾਂ ਦੀ ਪੋਲ ਕੋਈ ਵੀ ਨਜ਼ਰ ਆਉਂਦੀ ਪਈ ਆ, ਕਿਉਂਕਿ ਕੋਰੋਨਾ ਵਾਇਰਸ ਦੇ ਨਾਲ
ਲੜਨ ਵਾਸਤੇ ਡਾਕਟਰ ਬਹੁਤ ਅਹਿਮੀਅਤ ਰੱਖਦੇ ਆ ਤੇ ਡਾਕਟਰਾਂ ਦੇ ਕੋਲ ਸਿਰਫ ਦੱਸਦੇ ਆ ਕਿ ਕਿੱਟਾਂ ਦਾ, ਕਿਉਂਕਿ ਕਿੱਟ ਤੁਹਾਨੂੰ ਪਤਾ ਹੀ ਆ ਕਿ ਸਿਰ ਤੋਂ ਪੈਰ ਤੱਕ ਉਹ ਕਵਰ ਕਰਦੇ, ਇੱਕ ਵਿਸ਼ੇਸ਼ ਕਿੱਟ ਹੁੰਦੀ ਹੈ ਇਸ ਤਰ੍ਹਾਂ ਦੀ, ਤਾਂ ਉਹ ਸਿਰਫ ਕੋਟਾ ਦੱਸਦੇ ਆ ਕਿ ਕੱਲ ਪਰਸੋਂ ਤਾਂ 90 ਤੱਕ ਹੀ ਰਹਿ ਗਿਆ ਪੰਜਾਬ ਦੇ ਡਾਕਟਰਾਂ ਦੇ ਕੋਲ, ਕਿਉਂਕਿ ਨਵੀਆਂ ਕਿੱਟਾਂ ਦੇ ਜਿਹੜੇ ਆਰਡਰ ਆ ਉਹ ਡਿਲੀਵਰ ਨਹੀਂ ਹੋ ਰਹੇ, ਕਿਉਂਕਿ ਇੱਕ ਤੇ ਸ਼ੋਰਟੇਜ ਆ, ਵੈਸੇ ਵੀ ਰੇਟ ਬਹੁਤ ਵਧੇ ਪਏ ਆ, ਦਾਦੇ ਜਿਹੜੀ 650 ਦੀ ਕਿੱਟ ਸੀ ਉਹ ਅੱਜ ਕੱਲ 2200 ਦੀ, 2500 ਦੀ, 3000 ਦੀ ਇੱਕ ਵੀ ਵਿਕਣ ਰਹੀ ਆ, ਤਾਂ ਸਾਨੂੰ ਘੱਟੋ ਘੱਟ ਇਸ ਵੇਲੇ 1000 ਕਿੱਟ ਦੀ ਤੁਰੰਤ ਲੋੜ ਆ, ਕਿਉਂਕਿ ਦੱਸਦੇ ਆ ਜਿਹੜੇ ਸਿਹਤ ਮਹਿਕਮੇ ਦੇ ਨਾਲ ਜੁੜੇ ਆ ਸੋਰਸਿਸ, ਇਹ ਜਿਹੜੀ ਕਿੱਟ ਹੁੰਦੀ ਆ ਇਹ ਇੱਕ ਟਾਈਮ ਹੀ ਵਰਤੀ ਜਾਂਦੀ ਆ, ਮਤਲਬ ਕਿ ਇਹਨੂੰ ਦੁਬਾਰਾ ਨਹੀਂ ਵਰਤਿਆ ਜਾ ਸਕਦਾ, ਸੋ ਇਸ ਕਰਕੇ ਪ੍ਰਬੰਧ ਜਿਹੜੇ ਆ ਉਹ ਪੁਖਤਾ ਦੀ ਦਵਾਈ ਤੇ ਦਿੱਤੀ ਜਾ ਰਹੀ ਸੀ, ਪ੍ਰਬੰਧ ਜਿਹੜੇ ਆ ਪਰ ਨਾਕਸ ਨਿਕਲ ਰਹੇ ਆ, ਕਿਉਂ ਕਿਉਂਕਿ ਅੰਮ੍ਰਿਤਸਰ ਦੇ ਵਿੱਚ ਇਹਨਾਂ ਨੇ ਆਖਿਆ ਸੀਗਾ ਕਿ ਅਸੀਂ ਨਾ ਇੱਕ ਵੱਖਰਾ ਵਾਰਡ ਬਣਾਵਾਂਗੇ ਜਿੱਥੋਂ ਵਿਦੇਸ਼ੀ ਆਉਣਗੇ, ਮਤਲਬ ਕਿ ਉਹਨਾਂ ਦੀ ਸਹੂਲੀਅਤ ਵਾਸਤੇ ਉਹਨਾਂ ਨੂੰ ਥੋੜਾ ਆਈਸੋਲੇਟ ਕਰਕੇ ਉਹਨਾਂ ਨੂੰ ਥੋੜਾ ਆਬਜ਼ਰਵੇਸ਼ਨ ਦੇ ਵਿੱਚ ਰੱਖ ਕੇ ਅੱਗੇ ਜਾਣ ਦਿੱਤਾ ਜਾਊਗਾ, ਤਾਂ ਉਹ ਜਿਹੜੇ ਪ੍ਰਬੰਧ ਇਹਨਾਂ ਨੇ ਕੀਤੇ ਸੀ ਉੱਥੇ ਗੱਡੇ ਗੁੱਡੇ ਲਾਏ ਸੀਗੇ, ਜਿਹੜੇ ਸਰਾਣੇ ਸਰੋਣੇ ਹੁੰਦੇ ਇਸ ਤਰ੍ਹਾਂ ਦਾ ਕੰਬਲ ਵਗੈਰਾ, ਤਾਂ ਜਿਹੜਾ ਟੈਂਟ ਆ ਉਸਦਾ ਮਾਲਕ ਸੀਗਾ ਉਹ ਕਹਿੰਦਾ ਕਿ ਮੈਨੂੰ ਇਹ ਕਹਿ ਕੇ ਲੈ ਆਇਆ ਕਿ ਉੱਥੇ ਡਾਕਟਰਾਂ ਦੀ ਨਾ ਇੱਕ ਟੀਮ ਆ ਰਹੀ ਉਹਨਾਂ ਦੇ ਵਾਸਤੇ ਪ੍ਰਬੰਧ ਕਰਨਾ, ਪਰ ਜਦੋਂ ਮੈਨੂੰ ਪਤਾ ਲੱਗਿਆ ਕਿ ਭਾਈ ਇਹ ਮਾਮਲਾ ਉਹਨੇ ਸਾਰੇ ਗੱਡੇ ਗੁੱਡੇ ਲੱਗੇ ਟਰਾਲੀ ਦੇ, ਕਹਿੰਦਾ ਨਾ ਭਰਾਵੋ ਨਾ ਮਰਨਾ ਮੈਂ, ਤਾਂ ਇਹੋ ਜਿਹਾ ਖੌਫ ਇਹੋ ਜਿਹਾ ਭੈ ਵੀ ਨਜ਼ਰ ਆ ਰਿਹਾ, ਸੋ ਜਿਹੜੇ ਪ੍ਰਬੰਧਾਂ ਦੀ ਗੱਲ ਤੁਹਾਂ ਕੀਤੀ ਆ ਸਹੀ ਕੀਤੀ ਆ ਕਿ ਕਾਗਜ਼ੀ ਅਖਬਾਰੀ ਤੇ ਬਿਆਨੀ ਇਹ ਪ੍ਰਬੰਧ ਵੱਖਰੇ ਆ, ਪਰ ਜੇ ਤੁਸੀਂ ਧਰਾਤਲ ਤੇ ਪ੍ਰਬੰਧ ਵੇਖੋਗੇ, ਮੈਂ ਪੰਜਾਬ ਦੀ ਨਹੀਂ ਓਵਰਆਲ ਇੰਡੀਆ ਦੀ ਗੱਲ ਕੀਤੀ, ਔਰ ਮੈਂ ਤੁਹਾਨੂੰ 15-20 ਦਿਨ ਪਹਿਲਾਂ ਹੀ ਇਹ ਖਦਸ਼ਾ ਪ੍ਰਗਟਾਇਆ ਸੀ ਕਿ ਜੇ ਇੰਡੀਆ 'ਚ ਇਸ ਤਰ੍ਹਾਂ ਦੀ ਸਥਿਤੀ ਉਤਪੰਨ ਹੁੰਦੀ ਆ ਤਾਂ ਬਹੁਤ ਸਥਿਤੀ ਜਿਹੜੀ ਆ ਉਹ ਵਿਗੜ ਜਾਏਗੀ ਜੀ ਜੀ, ਖਾਸ ਕਰਕੇ ਗਰੀਬ ਲੋਕ ਜਿਹੜੇ ਨਹੀਂ ਇਲਾਜ ਕਰ ਸਕਦੇ ਉਹ ਇਸ ਦੀ ਚਪੇਟ ਦੇ ਵਿੱਚ ਬਹੁਤ ਜ਼ਿਆਦਾ ਆ ਸਕਦੇ ਨੇ, ਅਤੇ ਇਹ ਵੈਸੇ ਪਹਿਲੀ ਵਾਰੀ ਨਹੀਂ, ਹਰ ਵਾਰੀ ਇੱਦਾਂ ਦੀਆਂ ਸਿਚੁਏਸ਼ਨ ਦੇ ਵਿੱਚ ਸਥਿਤੀਆਂ ਦੇ ਵਿੱਚ ਜਨਾਜ਼ਾ ਹੀ ਇਹਨਾਂ ਪ੍ਰਬੰਧਾਂ ਦਾ ਨਿਕਲਦਾ ਰਿਹਾ ਆ। ਅਗਲੀ ਜਿਹੜੀ ਆਪਾਂ ਮਿੰਟੋ ਜੀ ਗੱਲ ਕਰਦੇ, ਕਹਿੰਦੇ ਪਹਿਲੂ ਖਾਨ ਦੇ ਕਾਤਲਾਂ ਨੂੰ 3-3 ਸਾਲ ਦੀ ਕੈਦ, ਮੇਰੇ ਖਿਆਲ ਨਾਲ ਜਾਰੀ ਕਰ ਦਿੱਤੀ ਇਹਨਾਂ ਨੇ, ਸਹੀ ਗੱਲ, 3-3 ਮਹੀਨਿਆਂ ਵੀ ਹੋਣੇ ਚਾਹੀਦੇ ਸੀਗੇ, ਤਾਂ ਖੈਰ ਇਹ ਜਿਹੜਾ ਮਾਮਲਾ ਸੀਗਾ ਉਹ ਸਭ ਨੂੰ ਪਤਾ ਕਿ ਗਾਵਾਂ ਲਈ ਆਉਂਦਾ ਸੀ, ਗਾਵਾਂ ਦਾ ਵਪਾਰੀ ਇੱਕ ਪਹਿਲੂ ਖਾਨ, ਫਿਰ ਭੀੜ ਨੇ ਉਸਨੂੰ ਇੰਨਾ ਜ਼ਿਆਦਾ ਕੁੱਟਿਆ ਕਿ ਉਹ ਮਰ ਗਿਆ ਵੀਡੀਓ ਸਾਰਿਆਂ ਨੇ ਵੇਖੀ ਹੋਣੀ ਹੈ, ਜੇ ਨਹੀਂ ਤਾਂ ਕੋਈ ਵੇਖ ਵੀ ਸਕਦਾ, ਉਹ ਹਾਲੇ ਵੀ ਦਰਿੰਦਗੀ ਦੀ ਵੀਡੀਓ ਪਈ ਹੋਣੀ ਆ ਕਿਤੇ ਨਾ ਕਿਤੇ, ਤਾਂ ਖੈਰ ਮਾਮਲਾ ਦਰਜ ਕੀਤਾ ਗਿਆ। ਉਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਹੀ ਹੈ ਕਿ ਇਹਨਾਂ ਦੀ ਸਾਧਵੀ ਉੱਠੀ ਸੀ, ਤੇ ਉਹਨੇ ਆਖਿਆ ਸੀਗਾ ਕਿ ਜਿਹੜੇ ਨਾਮਜ਼ਦ ਕੀਤੇ ਆ ਬੰਦੇ ਤੇ ਭਗਤ ਸਿੰਘ, ਰਾਜਗੁਰੂ, ਸੁਖਦੇਵ ਵਰਗੀ ਕੁਰਬਾਨੀ ਵਾਲੇ ਬੰਦੇ ਆ, ਤੇ ਕੋਈ ਨੀ ਸੀ ਬੋਲਿਆ ਉਹਦੇ ਵਿਰੋਧ ਦੇ ਵਿੱਚ, ਕੋਈ ਨੀ ਸੀ ਬੋਲਿਆ, ਤੇ ਉਸ ਤੋਂ ਬਾਅਦ ਫਿਰ ਸਾਫ਼ ਹੋ ਗਿਆ ਸੀ ਕਿਉਂਕਿ ਕੁਛ ਬੰਦਿਆਂ ਨੂੰ ਕਲੀਨ ਚਿੱਟ ਦੇ ਦਿੱਤੀ ਸੀ ਇਹਨਾਂ ਨੇ, ਇਹ ਕਹਿ ਕੇ ਕਿ ਉਸ ਦਿਨ ਇਹ ਤੇ ਗਊਸ਼ਾਲਾ ਦੇ ਵਿੱਚ ਸੇਵਾ ਕਰ ਰਹੇ ਸਨ, ਉੱਥੋਂ ਸਾਫ਼ ਹੋ ਗਿਆ ਸੀਗਾ ਕਿ ਨਿਆਂ ਨਹੀਂ ਮਿਲਣਾ, ਕਿਉਂਕਿ ਉਲਟਾ ਪਹਿਲੂ ਖਾਨ ਔਰ ਉਹਦੇ ਪਰਿਵਾਰ ਤੇ ਵੀ ਮਾਮਲਾ ਦਰਜ ਕਰ ਦਿੱਤਾ ਗਿਆ ਸੀਗਾ। ਤਾਂ ਬਹਰਹਾਲ ਜਿਹੜਾ ਫੈਸਲਾ ਆਇਆ ਉਹਦੇ ਵਿੱਚ ਕੋਈ ਹੈਰਾਨੀ ਨਹੀਂ ਹੈ, ਕਿਉਂਕਿ ਨਾਬਾਲਗ ਹੀ ਰਹਿ ਗਏ ਸੀ 6 ਦੋਸ਼ੀ ਜਿਹੜੇ ਸੀਗੇ, ਉਹ ਪਹਿਲਾਂ ਹੀ ਬਰੀ ਕਰ ਦਿੱਤੇ ਗਏ ਸੀਗੇ, ਇੱਕ ਮਾਮਲਾ ਅਦਾਲਤ 'ਚ ਪੈਂਡਿੰਗ ਆ, ਜਿਹੜੇ ਨਾਬਾਲਗ ਆ ਉਹਨਾਂ ਨੂੰ ਮਹਿਜ 3-3 ਸਾਲ ਦੀ ਕੈਦ ਜਿਹੜੀ ਸੁਣਾਈ ਗਈ, ਮਤਲਬ ਅਦਾਲਤ ਨੇ ਦੋਸ਼ੀ ਤੇ ਮੰਨਿਆ, ਪਰ ਕਿਉਂਕਿ ਜਿਹੜੇ ਨਾਬਾਲਗ ਆ ਉਹਨਾਂ ਨੂੰ ਇਹ ਤੋਂ ਵੱਧ ਸਜ਼ਾ ਨਹੀਂ ਦਿੱਤੀ ਜਾ ਸਕਦੀ, ਸੋ ਇਸ ਕਰਕੇ ਜਿਹੜੀ ਇੱਕ ਵਿਸ਼ੇਸ਼ ਅਦਾਲਤ ਹੁੰਦੀ ਜੋ ਵਿਲਾਇਨ ਕੋਰਟ ਜਿਹਨੂੰ ਆਪਾਂ ਆਨੇ ਆ, ਤਾਂ ਉਹਨੇ ਇਹਨਾਂ ਨੂੰ 3-3 ਸਾਲ ਦੀ ਕੈਦ ਸੁਣਾਈ। ਹੁਣ ਦੇਖੋ ਮੈਂ, ਚਲੋ ਜੋ ਲੋਕਤਾਂਤਰਿਕ ਕਦਰਾਂ ਕੀਮਤਾਂ ਹੁੰਦੀਆਂ ਨੇ ਉਹਨਾਂ ਦਾ ਹਾਮੀਦਾਰ ਆ, ਤੇ ਜੋ ਮੌਜੂਦਾ ਸਿਸਟਮ ਆ, ਮੌਜੂਦਾ ਕਾਨੂੰਨ ਆ, ਉਹਦੇ ਵਿੱਚ ਹੀ ਵਿਚਰਨਾ ਹੁੰਦਾ, ਚਾਹੇ ਅਦਾਲਤਾਂ ਹੋਣ ਚਾਹੇ ਆਪਾਂ ਹੋਈਏ, ਪਰ ਰੌਲਾ ਇਹ ਆ ਕਿ ਦੇਖੋ ਰਾਜਕਰਨਵੀਰ ਸਿੰਘ ਜੀ ਜਦੋਂ ਨਿਰਭਯਾ ਕਾਂਡ ਵਾਪਰਿਆ ਸੀਗਾ, ਤੁਹਾਨੂੰ ਚੇਤੇ ਹੋਣਾ ਉਹਦੇ 'ਚ ਇੱਕ ਨਾਬਾਲਗ ਸੀ ਜਿਹੜਾ ਸਭ ਤੋਂ ਵੱਡਾ ਦਰਿੰਦਾ ਸੀਗਾ, ਉਹ ਸਭ ਤੋਂ ਪਹਿਲਾਂ ਨਿਕਲ ਗਿਆ, ਉਹਦਾ ਪਤਾ ਹੀ ਨਹੀਂ ਅੱਜ ਤੱਕ ਕਿੱਥੇ ਰਹਿੰਦਾ ਕਿੱਥੇ ਵੱਸਦਾ, ਕਿਉਂ ਕਿਉਂਕਿ ਉਹਨੂੰ ਕਾਨੂੰਨ ਦੇ ਮੁਤਾਬਕ 3 ਸਾਲ ਤੋਂ ਵੱਧ ਕੈਦ ਨਹੀਂ ਕੀਤੀ ਜਾ ਸਕਦੀ, ਉਹ 3 ਸਾਲ ਕੱਟ ਕੇ ਤੇ ਆਪਦੀ ਨਿਕਲ ਗਿਆ। ਤਾਂ ਉਸ ਤੋਂ ਬਾਅਦ ਇਹਨਾਂ ਨੇ ਇਹੋ ਜਿਹੇ ਮਾਮਲਿਆਂ ਦੇ ਵਿੱਚ ਇੱਕ ਕਾਨੂੰਨੀ ਸੋਧ ਕੀਤੀ ਸੀਗੀ ਕਿ ਜਿਹੜਾ ਨਾਬਾਲਗ ਆ ਉਹਦੀ ਸਾਈਕੀ ਵੇਖੀ ਜਾਊਗੀ ਉਸ ਸਮੇਂ, ਮਤਲਬ ਕਿ ਉਮਰ ਕਾਊਂਟ ਨਹੀਂ ਹੋਏਗੀ, ਜੇ ਉਹ 16 ਤੋਂ ਉੱਤੇ ਆ ਤਾਂ ਉਹਦੀ ਸਾਈਕੀ ਵੇਖੀ ਜਾਊਗੀ ਕਿ ਉਹ ਕਿਸ ਮਨੋਭਾਵ ਦੇ ਨਾਲ ਅਪਰਾਧ ਕਰ ਰਿਹਾ ਸੀਗਾ, ਤਾਂ ਇਹ ਨਹੀਂ ਹੈ ਕਿ ਉਮਰ। ਤਾਂ ਮੈਂ ਸਮਝਦਾ ਕਿ ਜੇ ਮੰਨ ਲਓ ਇੱਕ ਬਲਾਤਕਾਰ ਦਰਿੰਦਗੀ ਹੈ, ਕਿਸੇ ਨਾਲ ਵਾਪਰੇ ਨਾ ਤੇ ਕੋਈ ਦਰਿੰਦਾ ਇਸ ਤਰ੍ਹਾਂ ਦੀ ਹਿੰਮਤ ਨਾ ਕਰੇ, ਮੈਂ ਇਸ ਚੀਜ਼ ਨੂੰ ਵਾਰ ਵਾਰ ਕਹਿਣਾ ਵੀ ਆ, ਦੁਹਰਾਉਣਾ ਵੀ ਆ,
ਔਰ ਉਮੀਦ ਵੀ ਕਰਦਾ। ਪਰ ਮੈਂ ਸਮਝਦਾ ਕਿ ਆਹ ਜਿਹੜੀ ਦਰਿੰਦਗੀ ਆ ਕਿ ਇੱਕ ਬੰਦਾ ਵਪਾਰ ਵਾਸਤੇ ਗਾਈਆਂ ਲਈ ਜਾਂਦਾ ਤੇ ਉਹਨੂੰ ਘੇਰ ਕੇ ਕੁੱਟ ਕੁੱਟ ਕੇ ਕੋਹ ਕੋਹ ਕੇ ਮਾਰ ਦਿੱਤਾ ਜਾਂਦਾ, ਦੋਵੇਂ ਦਰਿੰਦਗੀਆਂ ਦੇ ਵਿੱਚ ਕੋਈ ਲੰਮਾ ਚੌੜਾ ਫਰਕ ਨਹੀਂ ਹੈ। ਦੋਵੇਂ ਜਾਨਾ, ਦੋਵੇਂ ਇਨਸਾਨ ਆ, ਦੋਹਾਂ ਦੀ ਇੱਜ਼ਤ ਪੱਤ ਆ, ਦੋਹਾਂ ਨੂੰ ਹੀ ਬਰੋਬਰ ਜਿਉਣ ਦੇ ਅਧਿਕਾਰ ਆ। ਤਾਂ ਇਹੋ ਜਿਹੇ ਮਾਮਲਿਆਂ ਦੇ ਵਿੱਚ ਵੀ ਫਿਰ ਇਹੋ ਜਿਹੇ ਕੜੇ ਫੈਸਲੇ ਲੈਣ ਦੀ ਜ਼ਰੂਰਤ ਹੈ। ਜੇ ਰੇਪ ਵਾਲੇ ਮਾਮਲੇ 'ਚ ਲੈ ਜਾ ਸਕਦੇ ਆ ਤਾਂ ਮੌਬ ਲਿੰਚਿੰਗ ਵਾਲੇ ਮਾਮਲੇ 'ਚ ਕਿਉਂ ਨਹੀਂ? ਕਿਉਂਕਿ ਇਹੋ ਜਿਹੇ ਮਾਮਲੇ ਜਿਹੜੇ ਆ ਉਹ ਤੁਹਾਨੂੰ ਪਤਾ ਹੀ ਆ ਕਿ ਅੱਗੇ ਜਾ ਕੇ ਫਿਰ ਹੋਰ ਮਾਮਲਿਆਂ ਦਾ ਕਾਰਨ ਬਣਦੇ ਆ। ਅੱਜ ਇਹ ਬੰਦੇ ਫ੍ਰੀ ਫੰਡ 'ਚ ਜਿਹੜੇ ਨਿਕਲ ਗਏ ਆ, ਕੁਛ ਵੀ ਨਹੀਂ ਹੋਇਆ, ਕੱਖ ਵੀ ਨਹੀਂ ਹੋਇਆ, ਜਿਹਨਾਂ ਨੂੰ ਸਜ਼ਾ ਹੋਈ ਨਾ ਮਾਤਰ ਹੋਈ ਆ, ਤਾਂ ਇਹਦਾ ਮਤਲਬ ਹੈ ਕਿ ਮੈਸੇਜ ਇਹ ਜਾਂਦਾ ਹੈ ਕਿ ਜੇ ਚੱਕ ਦਿਓਗੇ ਫੱਟਾ ਤੇ ਕੋਈ ਬਹੁਤਾ ਲੰਮਾ ਚੌੜਾ ਕਾਨੂੰਨੀ ਝਮੇਲਾ ਨਹੀਂ ਹੈਗਾ, ਬੰਦੇ ਨਿਕਲ ਜਾਂਦੇ ਆ। ਜੀ ਜੀ ਜੀ, ਅਗਲੀ ਜਿਹੜੀ ਮਿੰਟੋ ਜੀ ਗੱਲ ਕਰਦੇ, ਕਹਿੰਦੇ ਪੰਜਾਬ ਸਰਕਾਰ ਨੇ ਲੋਕਪਾਲ ਬਿੱਲ ਜਿਹੜਾ ਉਹ ਲਟਕਾ ਲਿਆ। ਹਾਂਜੀ, ਇਹਨਾਂ ਨੇ ਬੜੀ ਹੁੰਮ ਹੁੰਮ ਆ ਕੇ ਇੱਕ ਤਰ੍ਹਾਂ ਨਾਲ ਕਹੀ ਕਿ ਲੋਕਾਂ ਦੇ ਵਿੱਚ ਗੱਲ ਫੈਲਾਈ ਸੀਗੀ ਕਿ ਲੋਕਪਾਲ ਦੀ ਨਿਯੁਕਤੀ ਹੋਣੀ ਹੈ, ਫਲਾਂ ਹੋਏਗਾ, ਧਮਕਾ ਹੋਏਗਾ, ਇਹਨਾਂ ਨੇ ਬਿੱਲ ਨੂੰ ਮਨਜ਼ੂਰੀ ਵੀ ਦੇ ਦਿੱਤੀ ਸੀ, ਪਰ ਅੰਤਲੇ ਪੜਾਅ ਚ ਬਜਟ ਸੈਸ਼ਨ ਦੇ ਅੰਦਰ ਇਹ ਬਿੱਲ ਨਹੀਂ ਆ ਸਕਿਆ। ਉਹਦਾ ਇੱਕ ਕਾਰਨ ਇਹ ਦੱਸਿਆ ਜਾ ਰਿਹਾ ਕਿ ਅਸਲ ਦੇ ਵਿੱਚ ਜਿਹੜਾ ਇਹਨਾਂ ਨੇ ਪਹਿਲਾਂ ਲੋਕਪਾਲ ਨਿਯੁਕਤ ਕੀਤਾ ਜੋ 1996 ਦੇ ਕਾਨੂੰਨ ਦੇ ਮੁਤਾਬਕ ਆ, ਤਾਂ ਉਹਨਾਂ ਦੀ ਜਿਹੜੀ ਨਿਯੁਕਤੀ ਹੈ ਜਾਂ ਉਹਨਾਂ ਦਾ ਜਿਹੜਾ ਸੇਵਾ ਕਾਲ ਉਹਨੂੰ ਹੀ ਵਾਧਾ ਦੇਣਾ ਪਊ, ਕਿਉਂਕਿ 6 ਸਾਲ ਵਾਸਤੇ ਨਿਯੁਕਤ ਕੀਤਾ, ਪਿਛਲੇ ਸਾਲ ਨਿਯੁਕਤੀ ਹੋਈ ਆ, ਉਹਦੇ ਤੇ ਸਹਿਮਤੀ ਨਹੀਂ ਬਣੀ, ਇਸ ਕਰਕੇ ਇਹਨਾਂ ਨੇ ਬਿੱਲ ਹੀ ਲਟਕਾ ਦਿੱਤਾ। ਮਤਲਬ ਕਿ ਉਹ ਖਟਾਈ ਚ ਪੈ ਗਿਆ ਸਾਰਾ ਕੁਛ। ਹਾਲਾਂਕਿ ਬਹੁਤ ਵੱਡੇ ਵੱਡੇ ਬਿਆਨਾਤ ਅਖਬਾਰਾਂ ਚ ਆਏ ਸਨ, ਬਹੁਤ ਵੱਡੇ ਵੱਡੇ ਇਹਨਾਂ ਨੇ ਪ੍ਰੈਸ ਰਿਲੀਜ਼ ਜਾਰੀ ਕੀਤੇ ਸਨ ਕਿ ਲੋਕਪਾਲ ਦੇ ਦਾਇਰੇ ਚ ਮੁੱਖ ਮੰਤਰੀ ਆ ਜਾਏਗਾ, ਵਿਧਾਇਕ ਆ ਜਾਏਗਾ, ਮੰਤਰੀ ਆ ਜਾਣਗੇ, ਪਰ ਹੁਣ ਇਹ ਸਾਰਾ ਮਾਮਲਾ ਜਿਹੜਾ ਮਾਜਰਾ ਉਹ ਖਟਾਈ ਚ ਪੈ ਗਿਆ, ਕਿਉਂਕਿ ਸਹਿਮਤੀ ਨਹੀਂ ਬਣੀ ਕਿ ਕੀ ਇਹਨਾਂ ਨੂੰ ਹੀ ਨਵਾਂ ਲੋਕਪਾਲ ਨਿਯੁਕਤ ਕਰ ਦਿੱਤਾ ਜਾਵੇ ਜਾਂ ਇਹਨਾਂ ਨੂੰ ਬਦਲਿਆ ਜਾਵੇ। ਬਦਲਿਆ ਜਾ ਨਹੀਂ ਸਕਦਾ ਕਿਉਂਕਿ 6 ਸਾਲ ਵਾਸਤੇ ਉਹ ਪਹਿਲਾਂ ਹੀ ਅਪੁਆਇੰਟ ਨੇ। ਤਾਂ ਇਹਦੇ ਵਿੱਚ ਸ਼ਾਇਦ ਅਸਹਿਮਤੀ ਇਸ ਗੱਲ ਨੂੰ ਲੈ ਕੇ ਹੋਏਗੀ ਕਿਉਂਕਿ ਜਿਹੜਾ ਨਵਾਂ ਕਾਨੂੰਨ ਲਿਆਉਣ ਜਾ ਰਹੇ ਸੀਗੇ ਉਹਦੇ ਵਿੱਚ ਚੀਫ ਜਸਟਿਸ ਪੰਜਾਬ ਹਰਿਆਣਾ ਹਾਈਕੋਰਟ, ਵਿਰੋਧੀ ਧਿਰ ਦਾ ਆਗੂ, CM, ਇਸ ਤੋਂ ਇਲਾਵਾ ਸਰਕਾਰ ਦਾ ਇੱਕ ਅਪੁਆਇੰਟ ਕੀਤਾ ਬੰਦਾ, ਕਾਨੂੰਨੀ ਮਾਹਰ ਜੋ ਹੋਵੇ, ਸੋ ਇਸ ਤਰ੍ਹਾਂ ਦੀ ਇੱਕ ਇਹਨਾਂ ਨੇ ਕਮੇਟੀ ਬਣਾਉਣ ਦਾ ਸੋਚਿਆ ਸੀਗਾ। ਤਾਂ ਸ਼ਾਇਦ ਕਿਤੇ ਨਾ ਕਿਤੇ ਉਹ ਚੀਜ਼ ਜਿਹੜੀ ਆ ਇਹਨਾਂ ਨੂੰ ਲੱਗਿਆ ਕਿ ਸਹਿਮਤ ਨਹੀਂ ਹੋ ਸਕਦੇ ਸਾਰੇ, ਤਾਂ ਇਸ ਕਰਕੇ ਇਹਨਾਂ ਨੇ ਛੱਡ ਦਿੱਤਾ। ਤਾਂ ਮੈਨੂੰ ਲੱਗਦਾ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਛੇਤੀ ਗੱਲ ਬਣਨੀ ਵੀ ਨਹੀਂ, ਕਿਉਂਕਿ ਜਿਹੜਾ ਸਮਾਂ ਆ ਉਹ ਛੇਤੀ ਲੰਘਦਾ ਪਿਆ, ਰੇਤ ਜਿਵੇਂ ਮੁੱਠੀ ਚੋਂ ਕਿਰਦੀ ਆ, ਸਰਕਾਰ ਦੇ ਇਸ ਤਰ੍ਹਾਂ ਹੀ ਸਮੇਂ ਨੇ ਕਿਰ ਜਾਣਾ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਤਾਂ ਇਹਨਾਂ ਨੂੰ ਹੋਰ ਕਾਲੀਆਂ ਪੈ ਜਾਣੀਆਂ। ਸੋ ਲੋਕਪਾਲ ਦਾ ਜਿਹੜਾ ਸੁਪਨਾ ਵਿਖਾਇਆ ਗਿਆ ਸੀਗਾ ਕਿ ਲੋਕਪਾਲ ਪੰਜਾਬ ਦਾ ਬਹੁਤ ਪਾਵਰਫੁਲ ਲੋਕਪਾਲ ਹੋਏਗਾ, ਹਾਲਾਂਕਿ ਜਿਸ ਤਰੀਕੇ ਨਾਲ ਇਹਨਾਂ ਨੇ ਆਪਣਾ ਇੱਕ ਬੰਦਾ ਵਿੱਚ ਬਿਠਾਉਣ ਦਾ ਯਤਨ ਕੀਤਾ ਗਿਆ, ਤਾਂ ਉਹਦੇ ਤੋਂ ਲੱਗਿਆ ਸੀਗਾ ਕਿ ਇਹਨਾਂ ਨੇ ਆਪਣੀ ਉੱਥੇ ਬਹੁ ਗਿਣਤੀ ਬਣਾਉਣ ਵਾਸਤੇ ਜੋ ਅਪੁਆਇੰਟ ਕਰਨਾ ਇਹਨਾਂ ਨੇ, ਤਾਂ ਬਹੁ ਗਿਣਤੀ ਬਣਾਉਣ ਵਾਸਤੇ ਇੱਕ ਇਹ ਰੱਖ ਦਿੱਤਾ ਮੋਹਰਾ। ਪਰ ਹੁਣ ਸਾਰੀਆਂ ਗੱਲਾਂ ਜਿਹੜੀਆਂ ਉਹ ਇਸ ਵੇਲੇ ਕਰਨ ਦਾ ਕੋਈ ਤੁੱਕ ਹੀ ਨਹੀਂ ਬਣਦਾ, ਕਿਉਂਕਿ ਲੋਕਪਾਲ ਦਾ ਬਿੱਲ ਜਿਹੜਾ ਉਹ ਅਟਕ ਗਿਆ। ਹਾਲਾਂਕਿ ਇਹਨਾਂ ਨੇ ਬੜਾ ਪ੍ਰਚਾਰ ਕੀਤਾ ਸੀਗਾ ਕਿ ਅਸੀਂ ਆਪਣੇ ਚੁਣਾਵੀ ਵਾਅਦੇ ਦੇ ਮੁਤਾਬਕ ਇੱਕ ਮਜ਼ਬੂਤ ਲੋਕਪਾਲ ਦੇਣ ਜਾ ਰਹੇ ਹਾਂ, ਪਰ ਇਹ ਵੀ ਵਾਅਦਾ ਵਫਾ ਨਹੀਂ ਹੋਇਆ, ਜਿਸ ਤਰ੍ਹਾਂ ਬਹੁਤ ਸਾਰੇ ਵਾਅਦੇ ਅੱਗੇ ਬੇਵਫਾਈ ਕਰ ਗਏ ਲੋਕਾਂ ਨਾਲ। ਜੀ, ਅਗਲੀ ਜਿਹੜੀ ਆਪਾਂ ਮਿੰਟੂ ਜੀ ਗੱਲ ਕਰਦੇ ਹਾਂ, ਤਾਂ ਕਹਿੰਦੇ ਹੁਣ ਮਿਲਖਾ ਸਿੰਘ ਦੀ ਪਤਨੀ ਬਣੀ ਸਾਈਬਰ ਠੱਗੀ ਦਾ ਸ਼ਿਕਾਰ। ਇੱਕ ਨਾ ਫਿਲਮ ਆ ਜਮਤਾਰਾ, ਫਿਲਮ ਨਹੀਂ ਵੈਬ ਸੀਰੀਜ਼ ਆ ਜਮਤਾਰਾ, ਤੁਸੀਂ ਨਾ ਕਿਤੇ ਕੋਸ਼ਿਸ਼ ਕਰਿਓ ਸਾਰੇ ਜਾਣੇ, ਨੈਟਫਲਿਕਸ ਤੇ ਆ ਜੀ, ਨੈਟਫਲਿਕਸ ਤੇ ਉਹ ਦੇਖੋ ਤੁਸੀਂ, ਤਾਂ ਇੰਡੀਆ ਦੇ ਵਿੱਚ ਕਿਸ ਤਰ੍ਹਾਂ ਇਹ ਨੈਟਵਰਕ ਕੰਮ ਕਰਦਾ ਔਰ ਜਿਹੜੇ ਲੋਕ ਕਰਦੇ ਆ। ਕਮਾਲ ਦੀ ਗੱਲ ਆ ਕਿ ਬਹੁਤੇ ਜਿਹੜੇ ਆ ਪੜ੍ਹੇ ਲਿਖੇ ਨਹੀਂ ਹੈ, ਅਨਪੜ੍ਹ ਜਾਂ ਬਹੁਤ ਘੱਟ ਪੜ੍ਹੇ ਲਿਖੇ, ਪੜ੍ਹਾਈ ਦੇ ਪੱਧਰ ਤੇ ਬਹੁਤ ਘੱਟ ਪੜ੍ਹੇ ਲਿਖੇ ਆ ਜਿਹੜੇ ਇਸ ਤਰ੍ਹਾਂ ਦੀ ਸਾਈਬਰ ਠੱਗੀ ਕਰਦੇ ਆ। ਤਾਂ ਉੱਥੋਂ ਪਤਾ ਵੀ ਆ ਕਿ ਇਹ ਇੱਕ ਬਹੁਤ ਵੱਡਾ ਹਾਈ ਲੈਵਲ ਦਾ ਨੈਟਵਰਕ ਚੱਲਦਾ ਹੈ ਸਾਡੇ ਇੱਥੋਂ ਦੇ ਜਿਹੜੇ ਸਾਈਬਰ ਮਾਹਰ ਨੇ, ਕਿਉਂਕਿ ਕਾਨੂੰਨ ਵੀ ਇੱਥੇ ਉਹਨਾਂ ਪੁਖਤਾ ਨਹੀਂ ਹੈਗਾ, ਜਾਂ ਜਿਹੜੇ ਸਾਡੇ ਸਾਈਬਰ ਮਾਹਰ ਹੈ ਜਾਂ ਏਜੰਸੀਆਂ ਉਹ ਵੀ ਨਹੀਂ ਆ, ਹਾਈਟੈਕ ਨਹੀਂ, ਇਸ ਕਰਕੇ ਉਹ ਚੱਲੀ ਜਾਂਦਾ। ਕਮਾਲ ਦੀ ਗੱਲ ਹੈ ਕਿ ਪਤਾ ਹੋਣ ਦੇ ਬਾਵਜੂਦ ਉੱਥੇ ਰੋਕਥਾਮ ਨਹੀਂ ਹੋ ਰਹੀ, ਸੋ ਇਹ ਇੱਕ ਵੱਡਾ ਕਾਰਨ ਹੈ। ਖੈਰ, ਜੋ ਮਿਲਖਾ ਸਿੰਘ ਜੀ ਦੀ ਪਤਨੀ ਠੱਗੀ ਦੇ ਸ਼ਿਕਾਰ ਹੋਏ ਆ, ਉਹਨਾਂ ਨੇ ਕੋਈ ਜਿੱਦਾਂ ਡੌਗ ਕੇਅਰ ਸਰਵਿਸ ਵਾਲੇ ਹੁੰਦੇ ਆ ਕੁੱਤਿਆਂ ਦੀ ਜੋ ਦੇਖਭਾਲ ਕਰਦੇ, ਅੱਜ ਕੱਲ੍ਹ ਏਜੰਸੀਆਂ ਤੁਹਾਨੂੰ ਪਤਾ ਹਰੇਕ ਤਰ੍ਹਾਂ ਦਾ ਕੇਅਰ ਟੇਕਰ ਮਿਲ ਜਾਂਦਾ, ਤਾਂ ਉਹ ਸਰਚ ਕਰ ਰਹੇ ਸਨ। ਤਾਂ ਇਸ ਦਰਮਿਆਨ ਕੋਈ ਐਡ ਹੋਏਗੀ,
ਵੈਸੇ ਇਹ ਵੀ ਇੱਕ ਬਹੁਤ ਵੱਡੀ ਗੱਲ ਆ, ਵੈਸੇ ਸਮਝਣ ਦੀ ਗੱਲ ਆ, ਤੁਸੀਂ ਬਿਹਤਰ ਸਮਝਦੇ ਹੋ ਕਿਉਂਕਿ ਆਈਟੀ ਨਾਲ ਜੁੜੇ ਹੋ, ਕਿ ਅੱਜ ਕੱਲ ਇਸ ਤਰ੍ਹਾਂ ਦੀਆਂ ਐਡਾਂ ਵਿੱਚ ਦੇ ਦਿੰਦੇ ਆ, ਐਪਾਂ ਬਣਾ ਦਿੰਦੇ ਆ ਜੀ, ਤਾਂ ਕਈ ਵਾਰ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ, ਪਤਾ ਹੀ ਨਹੀਂ ਲੱਗਦਾ ਕਿ ਅਸਲ ਕੌਣ ਹੈ ਨਕਲ ਕੌਣ ਹੈ, ਤਾਂ ਕਈ ਵਾਰ ਉਹ ਠੱਗਾਂ ਦੇ ਝਾਂਸੇ ਚ ਆ ਜਾਂਦਾ, ਉਹਨਾਂ ਦੇ ਚੁੰਗਲ ਚ ਫਸ ਜਾਂਦਾ। ਤਾਂ ਖੈਰ ਇਹਨਾਂ ਨੇ ਜਦੋਂ ਕਿਸੇ ਕੇਅਰ ਸਰਵਿਸ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਫਿਰ ਫੋਨ ਕੀਤਾ, ਫੋਨ ਕਰਕੇ ਤੇ ਉਹਨਾਂ ਨੇ ਕਿਹਾ ਕਿ ਆਪਣਾ ਬੈਂਕ ਅਕਾਊਂਟ ਦੇ ਦਿਓ, ਨੰਬਰ ਦੇ ਦਿਓ ਏਟੀਐਮ ਕਾਰਡ ਦਾ, ਤੇ ਨਾਲ ਐ ਕਰੋ ਗੂਗਲ ਪੇ ਤੋਂ 10 ਰੁਪਈਏ ਸਾਨੂੰ ਇੱਕ ਵਾਰੀ ਪੇ ਕਰ ਦਿਓ। ਤਾਂ ਜਦ ਉਹਨਾਂ ਨੇ ਪੇ ਕੀਤਾ ਫਿਰ ਤੁਹਾਨੂੰ ਪਤਾ ਹੀ ਸਾਰਾ ਕੁਛ ਉਹਨਾਂ ਦੇ ਕੋਲ ਪਹੁੰਚ ਗਿਆ। ਉਹ ਤੋਂ ਬਾਅਦ ਫਿਰ ਮੈਸੇਜ ਆਇਆ ਕਿ ਓਟੀਪੀ ਦੇ ਦੱਸਿਆ, ਜਿਹੜਾ ਆਪਣਾ ਤੁਹਾਡਾ ਆਇਆ ਵਾ, ਤੇ ਇਹਨਾਂ ਨੇ ਓਟੀਪੀ ਦੱਸਿਆ ਤੇ ਨਾਲ ਦੀ ਨਾਲ ਫਿਰ 1 ਲੱਖ ਰੁਪਈਆ ਜਿਹੜਾ ਉਹ ਕੱਟਿਆ ਗਿਆ। ਤਾਂ ਇਸ ਤੋਂ ਪਹਿਲਾਂ ਬਹੁਤ ਨਾਮਚੀਨ ਲੋਕ ਇਸ ਤਰ੍ਹਾਂ ਦੀ ਠੱਗੀ ਦਾ ਸ਼ਿਕਾਰ ਹੋ ਚੁੱਕੇ ਆ, ਸ਼ਮਸ਼ੇਰ ਸਿੰਘ ਦੁੱਲੋ ਉਹਨਾਂ ਚ ਇੱਕ ਆ, ਫਿਰ ਇਸ ਤੋਂ ਇਲਾਵਾ ਪ੍ਰਨੀਤ ਕੌਰ ਜੀ, ਵੈਸੇ ਉਹਦੇ ਠੱਗ ਨੇ ਚੱਕ ਲਿਆ ਸਨ ਉੱਥੋਂ ਜਿੱਥੇ ਵੀ ਆਪਾਂ ਗੱਲ ਕਰ ਰਹੇ ਹਾਂ, ਕਿਉਂਕਿ ਉਹ ਮਾਮਲਾ ਜਿਹੜਾ ਹਾਈ ਪ੍ਰੋਫਾਈਲ ਸੀਗਾ। ਤਾਂ ਇਹ ਠੱਗੀ ਜਿਹੜੀ ਆ ਇਸ ਤਰ੍ਹਾਂ ਹੋਈ ਆ। ਤਾਂ ਹੁਣ ਸਭ ਤੋਂ ਵੱਡੀ ਗੱਲ ਵੇਖਣ ਵਾਲੀ ਆ ਕਿ ਬੀਬੀ ਜੀ ਚੰਡੀਗੜ੍ਹ ਰਹਿੰਦੇ ਆ, ਮਿਲਖਾ ਸਿੰਘ ਜੀ ਦੀ ਪਤਨੀ, ਤਾਂ ਇਹ ਚੀਜ਼ ਨੂੰ ਹੁਣ ਚੰਡੀਗੜ੍ਹ ਦੇ ਲੋਕਾਂ ਨੂੰ ਵੀ ਨਹੀਂ ਪਤਾ ਜੀ ਕਿ ਭਾਈ ਓਟੀਪੀ ਕਦੇ ਕਿਸੇ ਨੂੰ ਨਹੀਂ ਦੱਸੀਦਾ, ਬੈਂਕ ਅਕਾਊਂਟ ਕਦੇ ਕਿਸੇ ਨੂੰ ਅਣਜਾਣ ਬੰਦੇ ਨੂੰ ਨਹੀਂ ਦੱਸੀਦਾ ਅਕਾਊਂਟ ਨੰਬਰ, ਕਦੇ ਬੈਂਕ ਤੁਹਾਡੇ ਤੋਂ ਅਕਾਊਂਟ ਨੰਬਰ ਪੁੱਛਦਾ ਵੀ ਨਹੀਂ। ਇਹ ਵੀ ਇੱਕ ਮਹੱਤਵਪੂਰਨ ਜਾਣਕਾਰੀ ਹੈ, ਕਦੇ ਬੈਂਕ, ਕਿਉਂਕਿ ਉਹਨਾਂ ਦੇ ਕੋਲ ਤਾਂ ਸਾਰੀ ਇਨਫੋਰਮੇਸ਼ਨ ਹੈ ਤੁਹਾਡੀ, ਕਦੇ ਉਹ ਤੁਹਾਡੇ ਕੋਲ ਓਟੀਪੀ ਨਹੀਂ ਪੁੱਛਦਾ ਬੈਂਕ, ਕਿਉਂਕਿ ਓਟੀਪੀ ਤਾਂ ਭੇਜਦਾ ਹੀ ਉਹ ਹੈ। ਸੋ ਇਹ ਚੀਜ਼ਾਂ ਜੇ ਚੰਡੀਗੜ੍ਹ ਵਾਲਿਆਂ ਨੂੰ ਨਹੀਂ ਪਤਾ, ਤੁਸੀਂ ਮੈਨੂੰ ਦੱਸੋ ਕਿ ਜਿਹੜੇ ਪਿੰਡ ਦੇ ਵਿੱਚ ਰਹਿੰਦੇ ਆ ਬੰਦੇ ਜਾਂ ਹੋਰ ਛੋਟੇ ਸ਼ਹਿਰਾਂ ਚ ਰਹਿੰਦੇ ਆ ਛੋਟੇ ਲੋਕ ਵਿਚਾਰਿਆਂ ਨੇ ਜਿਹਨਾਂ ਨੇ ਤਿਲ ਫੁੱਲ ਜਿਹੜਾ ਉਹ ਬੈਂਕਾਂ ਚ ਜੋੜਿਆ ਹੁੰਦਾ, ਉਹਨਾਂ ਨੂੰ ਕਿੰਨੀ ਕੁ ਜਾਣਕਾਰੀ ਹੋਏਗੀ ਇਸ ਬਾਬਤ? ਸੋਚਣ ਵਾਲੀ ਗੱਲ ਹੈ, ਵਿਚਾਰਨ ਵਾਲੀ ਗੱਲ ਹੈ ਕਿ ਇੱਕ ਮੈਂਬਰ ਪਾਰਲੀਮੈਂਟ ਨੂੰ, ਇੱਕ ਸੀਐਮ ਦੀ ਪਤਨੀ ਨੂੰ, ਇੱਕ ਏਡੇ ਵੱਡੇ ਖਿਡਾਰੀ ਦੇ ਜਾਂ ਏਡੇ ਵੱਡੇ ਹਾਕੀ ਦੇ ਘਰ ਵਾਲੇ ਨੂੰ ਜਿਹੜੇ ਕਿ ਚੰਡੀਗੜ੍ਹ ਹੀ ਰਹਿੰਦੇ ਆ, ਉਹਨਾਂ ਨੂੰ ਨਹੀਂ ਪਤਾ, ਤਾਂ ਸਧਾਰਨ ਬੰਦੇ ਨੂੰ ਕਿੰਨੀ ਕਿੰਨੀ ਚੰਪਤ ਲਾਉਂਦੇ ਹੋਣੇ, ਕਿੰਨੀ ਇਹ ਇੱਕ ਤਰ੍ਹਾਂ ਨਾਲ ਕਰੀਏ ਕਿ ਰੋਜ਼ਾਨਾ ਤੂੰ ਨਾਲ ਆ ਕੇ ਠੱਗੀ ਕਰਦੇ ਹੋਣਗੇ ਸਾਈਬਰ ਠੱਗ। ਤਾਂ ਇਹ ਜਾਣਕਾਰੀ ਜਿਹੜੀ ਆ ਉਹ ਅੱਗੇ ਫੈਲਾਉਣੀ ਚਾਹੀਦੀ ਆ। ਪਰ ਅਫਸੋਸ ਦੀ ਗੱਲ ਹੈ ਕਿ ਸਾਡੀਆਂ ਸਰਕਾਰਾਂ ਮੋਦੀ ਸਾਹਿਬ ਦੀ ਯਾਤਰਾ ਤੇ ਤੁਹਾਨੂੰ ਪਤਾ ਹੀ ਹੈ ਕਿੰਨਾ ਖਰਚ ਕਰਦੀਆਂ ਨੇ, ਫਿਰ ਮਸ਼ਹੂਰੀ ਵਾਸਤੇ, ਸਰਕਾਰ ਦੀ ਮਸ਼ਹੂਰੀ ਵਾਸਤੇ ਅਮਰੀਕਾ ਤੱਕ ਜਾ ਕੇ ਐਡ ਕਰ ਦਿੰਦੇ ਆ। ਬਟ ਇਹੋ ਜਿਹੀਆਂ ਜਾਣਕਾਰੀਆਂ ਫੈਲਾਉਣ ਵਾਲੇ ਮਸ਼ਹੂਰੀ ਦੇ ਵਿੱਚ ਇਹਨਾਂ ਦੀ ਇਨਵੈਸਟਮੈਂਟ ਤੁਸੀਂ ਵੇਖ ਲਓ ਬਹੁਤ ਘੱਟ ਹੁੰਦੀ ਹੈ, ਜਦਕਿ ਜਨਤਕ ਤੌਰ ਤੇ ਜਿੰਨੀ ਵੀ ਜਾਣਕਾਰੀ ਇਸ ਬਾਬਤ ਫੈਲਾਈ ਜਾਵੇ, ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਉਨੀਆਂ ਹੀ ਠੱਗੀਆਂ ਘੱਟ ਹੋਣਗੀਆਂ। ਜੀ ਜੀ, ਅਗਲੀ ਜਿਹੜੀ ਗੱਲ ਕਰਦੇ ਜਾਈਏ, ਆਮ ਆਦਮੀ ਪਾਰਟੀ ਦੇ ਆਸ਼ੂ ਦੀ ਬਰਖਾਸਤੀ ਨੂੰ ਲੈ ਕੇ ਵਿੱਢੀ ਆ ਮੁਹਿੰਮ। ਦੇਖੋ, ਆਮ ਆਦਮੀ ਪਾਰਟੀ ਨੇ ਅਕਾਲੀਆਂ ਦੇ ਨਾਲ ਕਈ ਮਾਮਲਿਆਂ ਦੇ ਵਿੱਚ ਮੋਰਚਾ ਮਾਰਿਆ, ਵੈਸੇ ਮੁੱਦੇ ਖੋਣ ਦੀ ਵੀ ਲੜਾਈ ਚੱਲ ਰਹੀ ਹੈ ਨਾ ਵਿਰੋਧੀ ਧਿਰ, ਹੁਣ 2-3 ਹੋ ਗਈਆਂ ਤੇ ਹਰੇਕ ਮੁੱਦੇ ਨੂੰ ਪੈਂਦਾ ਭੱਜ ਕੇ। ਪਰ ਹਾਲ ਇਹ ਮੁੱਦਾ ਜਿਹੜਾ ਉਹ ਆਮ ਆਦਮੀ ਪਾਰਟੀ ਨੇ ਚੁੱਕਿਆ ਵਾ, ਆਸ਼ੂ ਤੇ ਤੁਹਾਨੂੰ ਪਤਾ ਹੀ ਹੈ ਜਿਸ ਤਰੀਕੇ ਦੇ ਦੋਸ਼ ਲੱਗੇ ਸੀਗੇ ਕਿ ਇਹ ਅੱਤਵਾਦੀ ਮਾਮਲਿਆਂ ਦੇ ਵਿੱਚ ਨਾਮਜ਼ਦ ਰਿਹਾ, ਔਰ ਇੱਕ ਬੰਬ ਧਮਾਕੇ 'ਚ ਇਹਦੇ 'ਤੇ ਕੇਸ ਵੀ ਦਰਜ ਹੋਇਆ, ਜਿਹਨੇ ਕਨਫੈਸ ਵੀ ਕੀਤਾ ਸੀਗਾ, ਕਨਫੈਸ਼ਨ ਇਹਦਾ ਪਿਆ ਹੋਇਆ ਉੱਥੇ ਰਿਕਾਰਡ ਦੇ ਵਿੱਚ। ਪਰ ਆਸ਼ੂ ਜੀ ਕਹਿੰਦੇ ਕਿ ਮੈਨੂੰ ਅਦਾਲਤ ਨੇ ਕੁਰਤ ਕੀਤਾ ਹੋਇਆ, ਬਰੀ ਕੀਤਾ ਹੋਇਆ, ਸੋ ਮੇਰਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਬਣਦਾ। ਤਾਂ ਹੁਣ ਇਹ ਚਲੇ ਗਏ ਆ ਰਾਜਪਾਲ ਕੋਲ, ਮੰਗ ਪੱਤਰ ਇਹਨਾਂ ਨੇ ਦਿੱਤਾ ਕਿ ਹਾਂ ਭਾਈ ਇਹਨੂੰ ਮੰਤਰੀ ਮੰਡਲ ਚੋਂ ਬਰਖਾਸਤ ਕੀਤਾ ਜਾਵੇ। ਪਰ ਇਹਨਾਂ ਨੇ ਤੇ ਇਹ ਆਖਿਆ ਸੀਗਾ, ਸ਼ਾਇਦ ਅਸੈਂਬਲੀ ਚ ਵੀ ਇਹਨਾਂ ਨੇ ਗੱਲ ਕਹੀ ਸੀਗੀ ਕਿ ਚੁੱਕੋ ਮੁੱਦਾ ਤੇ ਕਰਾਓ ਚਰਚਾ, ਪਰ ਨਹੀਂ ਬਣੀ ਗੱਲ। ਤਾਂ ਇਹਨਾਂ ਨੇ ਆਖਿਆ ਸੀਗਾ ਕਿ ਅਸੀਂ ਚੰਡੀਗੜ੍ਹ ਤੀਕ ਜਾਵਾਂਗੇ, ਹਾਈ ਕੋਰਟ ਤੀਕ ਜਾਵਾਂਗੇ। ਹਰਪਾਲ ਸਿੰਘ ਚੀਮਾ ਜੀ ਖੁਦ ਵਕੀਲ ਆ, ਖੁਦ ਹੀ ਉਹਨਾਂ ਨੇ ਐਲਾਨ ਕੀਤਾ ਕਿ ਹਾਈ ਕੋਰਟ ਕਿਉਂ ਨਹੀਂ ਜਾ ਰਹੇ, ਇੱਕ ਵੱਡਾ ਸਵਾਲ ਹੈ। ਪਰ ਦੂਜੀ ਚੀਜ਼ ਜਿਹੜੀ ਆ ਕਿ ਇਹਨਾਂ ਨੇ ਮੁੱਦਾ ਜਿਹੜਾ ਉਹ ਬੈਠਣ ਨਹੀਂ ਦਿੱਤਾ, ਮੁੱਦਾ ਚੁੱਕੀ ਰੱਖਿਆ, ਇੱਕ ਵੱਡੀ ਗੱਲ ਆ। ਸ਼ਾਇਦ ਇਸ ਕਰਕੇ ਕਿਉਂਕਿ ਭਾਰਤ ਭੂਸ਼ਣ ਆਸ਼ੂ ਹੈ ਜਿਹੜਾ, ਉਹ ਇੱਕ ਹਿੰਦੂ ਚਿਹਰਾ, ਹਿੰਦੂ ਚਿਹਰਾ, ਜਿੰਨਾ ਹੀ ਤਾਲ ਲੱਗੇਗਾ ਆਮ ਆਦਮੀ ਪਾਰਟੀ, ਤੁਹਾਨੂੰ ਪਤਾ ਹੀ ਹੈ ਕਿ ਆਮ ਆਦਮੀ ਪਾਰਟੀ ਇਸ ਥੋੜਾ ਜਿਹੜਾ ਬਣਾਇਆ ਸੀ ਨਾ ਚੱਕਰ ਵੀ ਉਦੋਂ ਇਸ ਚ ਫਸ ਗਈ ਸੀਗੀ, ਕਿਉਂਕਿ ਕੁਛ ਮਾਮਲੇ ਇਸ ਤਰ੍ਹਾਂ ਦੇ ਚੁੱਕੇ ਗਏ ਕਿ ਇਹਨਾਂ ਦੇ ਖਾਲਿਸਤਾਨੀਆਂ ਦੇ ਨਾਲ ਸੰਬੰਧ ਹੈ, ਅੱਤਵਾਦੀਆਂ ਦੇ ਨਾਲ ਸੰਬੰਧ ਹੈ, ਵੱਖਵਾਦੀਆਂ ਦੇ ਨਾਲ ਸੰਬੰਧ ਹੈ, ਬਹੁਤ ਪ੍ਰਚਾਰ ਕੀਤਾ ਗਿਆ ਸੀ ਇਹਨਾਂ ਦੇ ਖਿਲਾਫ। ਤਾਂ ਨੁਕਸਾਨ ਹੋਇਆ ਸੀਗਾ ਕਿ ਸ਼ਹਿਰੀ ਵੋਟ ਜਿਹੜੀ ਆ ਉਹ ਆਮ ਆਦਮੀ ਪਾਰਟੀ ਨੂੰ ਨਹੀਂ ਸੀ ਪਈ ਉਮੀਦ ਦੇ ਮੁਤਾਬਿਕ। ਤਾਂ ਹੁਣ ਇਹ ਕੋਸ਼ਿਸ਼ ਕਰ ਰਹੇ ਅਮਨ ਅਰੋੜਾ, ਜਿਸ ਤਰ੍ਹਾਂ ਲਗਾਤਾਰ
ਮੁੱਦਾ ਚੁੱਕ ਰਹੇ ਆ ਲਗਾਤਾਰ, ਜਿਸ ਤਰ੍ਹਾਂ ਉਹ ਕਹਿ ਰਹੇ ਆ ਕਿ ਆਹ ਦੀ ਛੁੱਟੀ ਹੋਣੀ ਚਾਹੀਦੀ ਹੈ ਜੀ ਹਿੰਦੂ ਤਿਉਹਾਰਾਂ ਦੀ, ਫਿਰ ਗਾਵਾਂ ਦਾ ਮੁੱਦਾ ਚੁੱਕ ਚੁੱਕੇ ਆ, ਫਿਰ ਯਾਨੀ ਨਵੇਂ ਨਵੇਂ ਬਿਆਨ ਦਿੰਦੇ ਆ ਉਹ, ਤਾਂ ਇੱਕ ਹਿੰਦੂ ਚਿਹਰਾ ਆਮ ਆਦਮੀ ਪਾਰਟੀ ਨੇ ਜ਼ਰੂਰ ਅੱਗੇ ਲਾਇਆ ਹੋਇਆ ਹੈ, ਤਾਂ ਉਹ ਸ਼ਾਇਦ ਇਹ ਵੀ ਯਤਨ ਕਰਨ ਦਾ ਇਸ ਵੇਲੇ ਮੈਨੂੰ ਲੱਗਦਾ ਕਿ ਇਮਕਾਨ ਵੱਧਦਾ ਹੈ ਕਿ ਕਿਤੇ ਨਾ ਕਿਤੇ ਜੇ ਢਾਲ ਆਈ ਜਾਂਦੀ ਹੈ ਤਾਂ ਦੱਸਿਆ ਜਾ ਸਕਦਾ ਕਿ ਅਸੀਂ ਰਾਸ਼ਟਰਵਾਦੀ ਹਾਂ, ਕਿ ਅਸੀਂ ਦੇਸ਼ ਪ੍ਰਤੀ ਵਫ਼ਾਦਾਰ ਹਾਂ, ਤਾਂ ਸ਼ਹਿਰੀ ਵੋਟ ਜਿਹੜੀ ਹੈ ਹਿੰਦੂ ਵੋਟ ਖਾਸ ਤੌਰ ਤੇ ਉਹਨੂੰ ਥੋੜਾ ਜਿਹਾ ਪ੍ਰਭਾਵਿਤ ਕੀਤਾ ਜਾਵੇ, ਕਿਉਂਕਿ ਸ਼ਹਿਰੀ ਵੋਟ ਵੀ ਇਸ ਵੇਲੇ ਬਹੁਤ ਵਕਤ ਬਣੀ ਹੋਈ ਆ, ਭਾਰਤੀ ਜਨਤਾ ਪਾਰਟੀ ਅਕਾਲੀ ਦਲ ਗੱਠਜੋੜ ਤੇ ਹੈ ਇਸ ਵੇਲੇ ਕਈ ਕਿੰਤੂ ਆ, ਕਾਂਗਰਸ ਦਾ ਜਿਹੜਾ ਬਹੁਤ ਵੱਡਾ ਵੋਟ ਬੈਂਕ ਸੀ ਸ਼ਹਿਰੀ ਵੋਟ ਬੈਂਕ, ਉਹ ਹਾਲੇ ਨਿਰਾਸ਼ ਹੈ, ਹਾਲੇ ਨਾਰਾਜ਼ ਹੈ ਉਹਨਾਂ ਦੇ ਨਾਲ, ਤਾਂ ਇਹ ਵੀ ਇੱਕ ਲੜੀ ਦਾ ਹਿੱਸਾ ਹੋ ਸਕਦਾ ਇਸ ਦਾ, ਕਿ ਕਿਤੇ ਨਾ ਕਿਤੇ ਭਾਰਤ ਭੂਸ਼ਣ ਆਸ਼ੂ ਦੇ ਚਿਹਰੇ ਨੂੰ ਠੀਕ ਉਸੇ ਤਰ੍ਹਾਂ ਹੀ ਘੇਰਿਆ ਜਾਵੇ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਨੂੰ ਵਿਰੋਧੀ ਧਿਰਾਂ ਨੇ ਘੇਰਿਆ ਸੀ ਰਲ ਕੇ, ਤਾਂ ਇਹ ਇੱਕ ਕਮੈਂਟ ਹੋ ਸਕਦੀ ਹੈ, ਸਿਆਸੀ ਸੰਭਾਵਨਾਵਾਂ ਜਿਹੜੀਆਂ ਬਣੀਆਂ ਰਹਿੰਦੀਆਂ, ਤਾਂ ਮੇਰਾ ਇਸ ਮੁੱਦੇ ਤੇ ਇੱਕ ਪੱਖ ਹੋਰ ਵੀ ਆ, ਪੱਖ ਇਹ ਆ ਕਿ ਜਿੱਦਾਂ ਹੁਣ ਇਹ ਕਹਿੰਦੇ ਆ ਕਿ ਮੈਨੂੰ ਇਕੁਐਟ ਕੀਤਾ ਹੋਇਆ, ਮਤਲਬ ਕਿ ਅਦਾਲਤ ਨੇ ਬਰੀ ਕੀਤਾ ਹੋਇਆ ਜਿਵੇਂ ਆਸ਼ੂ ਜੀ ਕਹਿੰਦੇ ਆ, ਪਰ ਦੂਜਾ ਪੱਖ ਇਹ ਵੀ ਆ, ਮੈਂ ਬੈਂਸ ਸਾਹਿਬ ਨੂੰ ਇੱਕ ਦਿਨ ਸੁਣ ਰਿਹਾ ਸੀਗਾ ਜਿਹੜੇ ਬਹੁਤ ਵੱਡੇ ਵਕੀਲ ਹੈ ਜਿਹੜੇ ਇਸ ਮਾਮਲੇ ਨੂੰ ਦੇਖ ਰਹੇ ਆ, ਉਹ ਕਹਿੰਦੇ ਆ ਕਿ ਉਸ ਵੇਲੇ ਇਹਨਾਂ ਨੂੰ ਜੋ ਬਰੀ ਕੀਤਾ ਗਿਆ ਮਤਲਬ ਕਿ ਜੋ ਕਲੀਨ ਚਿੱਟ ਦਿੱਤੀ ਗਈ ਉਹ ਇੱਕ ਮਾਮਲੇ ਚ ਦਿੱਤੀ ਗਈ ਆ, ਇੱਕ ਮਾਮਲੇ ਚ ਦਿੱਤੀ ਗਈ ਆ, ਮਤਲਬ ਕਿ ਜਿਹੜੇ ਦੂਸਰੇ ਮਾਮਲੇ ਆ ਜਿੱਦਾਂ ਬੰਬ ਧਮਾਕ ਜਾਂ ਅੱਤਵਾਦੀਆਂ ਨੂੰ ਪਨਾਹ ਦੇਣ ਦਾ ਮਸਲਾ, ਇਹਨਾਂ ਤੇ ਕੋਈ ਚਲਾਨ ਹੀ ਨਹੀਂ ਪੇਸ਼ ਹੋਇਆ, ਮਤਲਬ ਕਿ ਸਿਰਫ ਇੱਕ ਇੱਕ ਮਾਮਲੇ ਦੇ ਵਿੱਚ ਸੁਣਵਾਈ ਹੋਈ ਤਾਂ ਉਹਦੇ ਵਿੱਚ ਉਹਨਾਂ ਨੂੰ ਕਲੀਨ ਚਿੱਟ ਜ਼ਰੂਰ ਮਿਲ ਗਈ ਹੋਏਗੀ, ਬਟ ਜਿਹੜੇ ਮੇਨ ਮੁੱਦੇ ਆ ਜਿਹਨਾਂ ਨੂੰ ਮੰਨਿਆ ਇਹਨਾਂ ਨੇ ਕਨਫੈਸ਼ਨ ਤੇ, ਦਵਿੰਦਰਪਾਲ ਸਿੰਘ ਭੁੱਲਰ ਦੀ ਉਹਨਾਂ ਨੇ ਐਗਜ਼ਾਮਪਲ ਵੀ ਦਿੱਤੀ ਕਿ ਜੇ ਉਹਨੂੰ ਫਾਂਸੀ ਦਿੱਤੀ ਜਾ ਸਕਦੀ ਹੈ ਕਨਫੈਸ਼ਨ ਦੇ, ਮਤਲਬ ਕਿ ਜੋ ਪੁਲਸੀਆ ਇਕਬਾਲੀਆ ਬਿਆਨ ਹੈ, ਤਾਂ ਫਿਰ ਇਸ ਮਾਮਲੇ ਤੇ ਆਸਾਨੀ ਨਾਲ ਕਿਵੇਂ ਕਲੀਨ ਚਿੱਟ ਮਿਲ ਗਏ, ਤਾਂ ਇਹ ਹੁਣ ਵੇਖਣਾ ਹੋਏਗਾ ਕਿ ਜੇ ਵਾਕਈ ਜਿਸ ਤਰ੍ਹਾਂ ਬੈਂਸ ਸਾਹਿਬ ਕਹਿ ਰਹੇ ਸਨ ਇਹ ਸੱਚਾਈ ਆ, ਤੇ ਫਿਰ ਇੱਥੇ ਮੈਮੋਰੈਂਡਮ ਦੇ ਨਾਲ ਤੇ ਗੱਲ ਬਣਨੀ ਨੀ, ਮੈਨੂੰ ਲੱਗਦਾ ਫਿਰ ਇਹਨਾਂ ਨੂੰ ਵੀ ਹਾਈਕੋਰਟ ਦੇ ਵਿੱਚ ਮੂਵ ਹੋਣਾ ਚਾਹੀਦਾ ਹੈ ਜੀ। ਜੀ ਅਗਲੀ ਜਿਹੜੀ ਗੱਲ ਕਰਦੇ ਹਾਂ, ਕਹਿੰਦੇ ਜੀਕੇ ਦੇ ਦੋਸ਼ ਸੁਖਬੀਰ ਬਾਦਲ ਦਿੱਲੀ ਚੋਣ ਲਟਕਵਾਉਣ ਦੇ ਯਤਨ ਦੇ ਵਿੱਚ ਨੇ। ਹਾਂ ਜੀਕੇ ਸਾਹਿਬ ਹੁਣ ਪੰਜਾਬ ਦੇ ਵਿੱਚ ਗੇੜੇ ਮਾਰਦੇ ਪਏ ਆ, ਗੇੜੇ ਛੇੜੇ ਮਾਰਦੇ ਆ, ਤੇ ਉਹਨਾਂ ਨੇ ਕੱਲ੍ਹ ਜਲੰਧਰ ਦੇ ਵਿੱਚ ਪੱਤਰਕਾਰਾਂ ਦੇ ਮੁਖਾਤਬ ਹੁੰਦੇ ਆ ਇਹ ਗੱਲ ਕਹੀ ਆ, ਜਾਣੀ ਜਾਂ ਇਹ ਦੋਸ਼ ਲਾਇਆ ਵਾ ਕਿ ਸੁਖਬੀਰ ਸਿੰਘ ਬਾਦਲ ਹੁਣ ਦਿੱਲੀ ਦੀਆਂ ਚੋਣਾਂ ਜਿਹੜੀਆਂ ਕਿ ਅਗਲੇ ਵਰੇ ਸ਼ੁਰੂ ਦੇ ਵਿੱਚ ਹੋਣ ਜਾ ਰਹੀਆਂ, ਤੇ ਉਹਨਾਂ ਨੂੰ ਲਟਕਾਉਣ ਵਾਸਤੇ ਦਖਲਅੰਦਾਜ਼ੀ ਹੈ, ਤੇ ਇਸ ਕਰਕੇ ਆ ਉਹ ਕਹਿੰਦੇ ਕਿ ਇਸ ਵੇਲੇ ਹਵਾ ਇਹਨਾਂ ਦੇ ਉਲਟ ਆ, ਉਹ ਕਹਿੰਦੇ ਕਿ ਪਿਛਲੇ ਇਲੈਕਸ਼ਨ ਚ ਹਵਾ ਉਲਟ ਸੀ, ਮੈਂ ਤੇ ਟਿਕੜਮਬਾਜ਼ੀ ਕਰਕੇ ਇਲੈਕਸ਼ਨ ਜਿੱਤਿਆ, ਟਿਕੜਮਬਾਜ਼ੀ ਤੋਂ ਭਾਵ ਉਹਨਾਂ ਦੇ ਆ ਕਿ ਫੋਟੋਆਂ ਫਾਟੋਆਂ ਅਸੀਂ ਇਹਨਾਂ ਦੀਆਂ ਗਾਇਬ ਕੀਤੀਆਂ ਲੋਕਾਂ ਅੱਗੇ ਹੱਥ ਜੋੜੇ ਕਿ ਇੱਥੇ ਤੇ ਅਸੀਂ ਤੁਹਾਡੇ ਸੇਵਾਦਾਰ ਹਾਂ, ਤਾਂ ਕਰਕੇ ਬਹੁਤ ਵੱਡੀ ਜਿੱਤ ਅਸੀਂ ਪ੍ਰਾਪਤ ਕੀਤੀ ਸੀਗੀ, ਤਾਂ ਉਹ ਕਹਿੰਦੇ ਕਿ ਹੁਣ ਇਹਨਾਂ ਨੂੰ ਪਤਾ ਕਿ ਮਾਮਲਾ ਵਿਗੜ ਗਿਆ, ਇਸ ਕਰਕੇ ਇਹ ਯਤਨ ਕਰਦੇ ਪਏ ਆ ਕਿ ਅਗਲੇ ਸਾਲ ਦਾ ਇਲੈਕਸ਼ਨ ਹੈ ਜਿਹੜਾ ਉਹ ਢਾਲ ਦਿੱਤਾ ਜਾਵੇ। ਤਾਂ ਬਹਿਰਾਲ ਦੂਜੇ ਪਾਸਿਓਂ ਵੀ ਖ਼ਬਰ ਆ ਰਹੀ ਹੈ ਕਿ SCPC ਦੀਆਂ ਚੋਣਾਂ ਇੱਥੇ ਪੰਜਾਬ 'ਚ ਕਰਵਾਉਣ ਵਾਸਤੇ ਜਿਹੜੀਆਂ ਧਿਰਾਂ ਯਤਨਸ਼ੀਲ ਆ ਉਹਨਾਂ ਵਾਸਤੇ ਹਾਲੇ ਕੰਮ ਔਖਾ, ਕਿਉਂਕਿ ਜਿਹੜੇ ਕੁਛ ਮਾਹਰ ਨੇ ਉਹ ਰਾਏ ਦੇ ਰਹੇ ਆ, ਉਹ ਆਪਣੇ ਪੁਆਇੰਟ ਆਫ ਵਿਊ ਤੋਂ ਦੱਸਦੇ ਪਏ ਆ ਕਿ ਸੰਭਵ ਨਹੀਂ ਹੈ, ਕਿਉਂਕਿ ਤੁਹਾਨੂੰ ਯਾਦ ਹੋਣਾ 2011 'ਚ ਚੋਣ ਹੋਈ ਸੀਗੀ, ਤਾਂ ਉਸ ਤੋਂ ਬਾਅਦ ਰੋਕ ਲਾ ਦਿੱਤੀ ਗਈ, ਉਹ ਰੋਕ ਜਿਹੜੀ ਆ 16 ਤੱਕ ਰਹੀ, ਤਾਂ ਮਤਲਬ ਕਿ ਜਿਹੜੀ ਉਹ ਪੁਰਾਣੀ ਜਿਹੜੀ ਸੀਗੀ ਕਾਰਜਕਾਰਨੀ ਉਹੀ ਕੰਮ ਕਰਦੀ ਰਹੀ, ਤਾਂ ਹੋਇਆ ਕੀ ਆ ਕਿ ਜਿਹੜੀ ਉਹ ਨਵੀਂ ਚੁਣੀ ਹੋਈ ਕਮੇਟੀ ਸੀਗੀ ਉਹਨੇ ਫੰਕਸ਼ਨ ਸ਼ੁਰੂ ਕੀਤੀ ਆ 16 ਤੋਂ, ਜਿਹੜੀ ਕਿ ਨਵੰਬਰ 2021 ਤੱਕ ਬਣਦੀ ਹੈ। ਤਾਂ ਇਹ ਮਾਮਲਾ ਜਿਹੜਾ ਥੋੜਾ ਜਿਹਾ ਇਸ ਪਾਸਿਓਂ ਟੇਢਾ ਆ ਕਿ ਸ਼ਾਇਦ ਜਿੱਦਾਂ ਧਿਰਾਂ ਜ਼ੋਰ ਲਾ ਰਹੀਆਂ ਨੇ ਇੱਥੇ ਪੰਜਾਬ ਦੀਆਂ ਕਿ SCPC ਚੋਣਾਂ ਜਲਦੀ ਕਰਵਾ ਦਿੱਤੀਆਂ ਜਾਣ 2022 ਤੋਂ ਪਹਿਲਾਂ ਜੋ ਚੋਣ ਹੋ ਜਾਂਦੀ ਆ, ਤਾਂ ਬਾਦਲ ਦਲ ਜਿਹੜਾ ਬਹੁਤ ਕਮਜ਼ੋਰ ਹੋ ਜਾਏਗਾ। ਤਾਂ ਬਹਿਰਾਲ ਦੋਵੇਂ ਚੀਜ਼ਾਂ ਵੇਖਣ ਵਾਲੀਆਂ, ਵਿਚਾਰਨ ਵਾਲੀਆਂ ਕਿ ਇੱਕ ਪਾਸੇ ਤਾਂ ਕਿਹਾ ਜਾ ਰਿਹਾ ਵਾ ਕਿ ਛੇਤੀ ਇਹ ਚੋਣਾਂ ਨਹੀਂ ਹੋਣ ਦੀ ਸੰਭਾਵਨਾ ਪੰਜਾਬ ਬਾਰੇ, ਤਾਂ ਦਿੱਲੀ ਬਾਰੇ ਇਹ ਸੰਭਾਵਨਾ ਬੜੀ ਪ੍ਰਬਲ ਆ ਕਿ ਉੱਥੇ ਇਲੈਕਸ਼ਨ ਵੇਲੇ ਸਿਰ ਹੋਏਗਾ। ਪਰ ਮਨਜੀਤ ਸਿੰਘ ਜੀਕੇ ਹੋਰਾਂ ਨੇ ਜਿਹੜੀ ਕੱਚ ਚੋਂ ਉਂਗਲੀ ਕੱਢ ਕੇ ਮਾਰੀ ਆ ਕਿ ਸੁਖਬੀਰ ਸਿੰਘ ਬਾਦਲ ਉੱਥੇ ਵੀ ਇਲੈਕਸ਼ਨ ਟਾਲਣ ਲਈ ਯਤਨਸ਼ੀਲ ਆ, ਇਹ ਆਪਣੇ ਆਪ ਦੇ ਵਿੱਚ ਹੈਰਾਨ ਕਰਦਾ ਹੈ ਕਿ ਸੁਖਬੀਰ ਸਿੰਘ ਬਾਦਲ ਤੇ ਕਹਿੰਦੇ ਆ ਕਿ ਬਸ ਸਰਕਾਰ ਸਾਡੀ ਆਈ ਪਈ ਆ, ਲੋਕ ਸਾਨੂੰ ਚੁਣਨ ਵਾਸਤੇ ਹੱਥਾਂ 'ਚ ਥੁੱਕੀ ਬੈਠੇ ਆ, ਬਸ ਵੇਲਾ ਜਿਹੜਾ ਉਹ ਵਿਗੜ ਵੱਜਣ ਦਾ, ਬਸ ਉਡੀਕ ਜਿਹੜੀ ਆ ਸਮੇਂ ਦੀ ਆ। ਤਾਂ ਦੂਸਰੇ ਪਾਸੇ ਜਿਸ ਤਰ੍ਹਾਂ ਦੇ ਯਤਨ ਕੀਤੇ ਜਾ ਰਹੇ, ਤਾਂ ਫਿਰ ਉਹਨਾਂ ਦੀਆਂ ਤਿਆਰੀਆਂ ਤੇ ਸਵਾਲ ਆ
ਫਿਰ ਉਹਨਾਂ ਦੇ ਕੋਨਫੀਡੈਂਸ ਤੇ ਸਵਾਲ ਆ ਕਿ ਉਹ ਤੇ ਫਿਰ ਵਿਖਾਵਾ ਹੀ ਕਰ ਰਹੇ ਆ ਅੰਦਰੋਂ ਸ਼ਾਇਦ ਡਰ ਰਹੇ ਆ। ਪਰ ਇਹ ਗੱਲ ਬਿਲਕੁਲ ਸੱਚ ਆ ਕਿ ਦਿੱਲੀ ਦੇ ਵਿੱਚ ਜੇ ਵੇਲੇ ਫਿਰ ਇਲੈਕਸ਼ਨ ਹੁੰਦਾ ਤਾਂ ਉੱਥੇ ਸੁਖਬੀਰ ਸਿੰਘ ਬਾਦਲ ਵਾਸਤੇ ਬਹੁਤ ਕਰੜਾ ਇਮਤਿਹਾਨ ਹੋਊਗਾ। ਜੀ ਜੀ, ਅਗਲੀ ਗੱਲ ਕਰਦੇ ਕਹਿੰਦੇ ਵਿਦਿਅਕ ਸੰਸਥਾਨ ਰੋਕ ਰਹੇ ਨੇ ਗਰੀਬ ਵਿਦਿਆਰਥੀਆਂ ਦੀਆਂ ਡਿਗਰੀਆਂ। ਇਹ ਬਹੁਤ ਮਾੜੀ ਗੱਲ ਆ ਕਿਉਂਕਿ ਪੋਸਟ ਮੈਟ੍ਰਿਕ ਸਕਾਲਰਸ਼ਿਪ ਵਜ਼ੀਫਾ ਜਿਹੜਾ ਉਹ ਤੁਹਾਨੂੰ ਪਤਾ ਹੀ ਆ ਕਿ ਸੂਬਾ ਸਰਕਾਰ ਨੇ ਦੇਣਾ, ਹੁਣ ਪਹਿਲਾਂ ਤੇ 2-3 ਸਾਲ ਚ ਦਿੱਤਾ ਵਾ ਕੇਂਦਰ ਨੇ, ਉਹਨਾਂ ਨੇ ਦਿੱਤਾ ਪੈਸਾ, ਪਰ ਬਾਅਦ ਦੇ ਵਿੱਚ ਜਦੋਂ ਇਹਨਾਂ ਤੇ ਆ ਪਈ ਤੇ ਇਹਨਾਂ ਨੇ ਫਿਰ ਉਹੀ ਰੰਗ ਵਿਖਾ ਦਿੱਤੇ ਜਿਹੜੇ ਰੰਗਾਂ ਲਈ ਇਹ ਮਸ਼ਹੂਰ ਨੇ। ਤਾਂ ਹੁਣ ਹੋਇਆ ਕੀ ਕਿ ਆ ਜਿਹੜਾ ਸੈਸ਼ਨ ਗੁਜ਼ਰਿਆ ਉਹਦੇ ਵਿੱਚ ਸਾਧੂ ਸਿੰਘ ਧਰਮਸੋਤ ਨੇ ਭਰੋਸਾ ਦਿੱਤਾ ਸੀਗਾ ਕਿ ਕੋਈ ਵੀ ਵਿਦਿਅਕ ਸੰਸਥਾਨ ਹੈ ਜਿਹੜਾ ਡਿਗਰੀ ਨਹੀਂ ਰੋਕੂਗਾ। ਮਸਲਨ ਕਿ ਜੇ ਮੰਨ ਲਓ ਕਿਸੇ ਐਸੀ ਵਿਦਿਆਰਥੀ ਦੀ ਫੀਸ ਰਹਿੰਦੀ ਆ ਬਕਾਇਆ, ਉਹ ਸਰਕਾਰ ਦਾ ਹਿਸਾਬ ਕਿਤਾਬ ਹੈ ਕਾਲਜਾਂ ਨੂੰ ਉਹਨਾਂ ਨੇ ਦੇਣਾ, ਕਿਸੇ ਵੀ ਸੰਸਥਾਨ ਨੂੰ ਇਹ ਹੱਕ ਨਹੀਂ ਹੋਏਗਾ ਕਿ ਉਹ ਡਿਗਰੀਆਂ ਰੋਕ ਲੈਣ। ਪਰ ਹੁਣ ਰਿਪੋਰਟਾਂ ਧੜਾ ਧੜਾ ਹੋਣ ਡਈਆਂ ਕਿ ਜਿਹੜੇ ਐਸੀ ਵਿਦਿਆਰਥੀ ਹੈ, ਗਰੀਬ ਘਰਾਂ ਦੇ ਜਿਹੜੇ ਵਿਦਿਆਰਥੀ ਹੈ, ਉਹਨਾਂ ਦੀਆਂ ਡਿਗਰੀਆਂ ਕਾਲਜਾਂ ਨੇ ਰੋਕ ਲਈਆਂ। ਉਹ ਕਹਿੰਦੇ ਕਿ ਸਰਕਾਰਾਂ ਜਿਹੜੀਆਂ, ਸਰਕਾਰ ਤੇ ਸਮਝੋ ਬੇਕਾਰ ਆ, ਤੁਸੀਂ ਸਾਡੇ ਨਾਲ ਹਿਸਾਬ ਕਰੋ। ਤਾਂ ਹੁਣ ਐਸੀ ਬੱਚੇ ਜਿਹੜੇ ਆ, ਦਲਿਤ ਬੱਚੇ ਆ ਜਿਹੜੇ, ਛੋਟੇ ਘਰਾਂ ਦੇ ਬੱਚੇ ਆ ਜਿਹੜੇ, ਜਿਹੜੇ ਮਸੀਂ ਇੱਥੋਂ ਤੱਕ ਪਹੁੰਚੇ ਆ, ਹੁਣ ਕਿੱਥੋਂ ਇੰਨੇ ਪੈਸੇ ਦਾ ਇੰਤਜ਼ਾਮ ਕਰਨਗੇ? ਕਿਉਂਕਿ ਕੋਈ ਫੀਸ ਜਿਹੜੀ ਆ ਉਹ ਰੁਪਈਆਂ 'ਚ ਤੇ ਹੋਣੀ ਨੀ, ਪੈਸਿਆਂ 'ਚ ਤੇ ਹੋਣੀ ਨੀ, ਹਜ਼ਾਰਾਂ 'ਚ ਹੋਏਗੀ। ਤਾਂ ਇਸ ਕਰਕੇ ਇਹ ਬਹੁਤ ਵੱਡਾ ਧੋਖਾ ਹੈ ਦਲਿਤ ਵਿਦਿਆਰਥੀਆਂ ਵਾਸਤੇ ਕਿ ਤੁਸੀਂ ਪਹਿਲਾਂ ਕਿਹਾ ਉਹ ਇੱਥੋਂ ਤੱਕ ਪਹੁੰਚੇ, ਨਹੀਂ ਤੇ ਵਿਚਾਰੇ ਕੀ ਪਤਾ ਉਹਨਾਂ ਨੇ ਕੀ ਰਸਤਾ ਚੁਣਨਾ ਸੀਗਾ, ਜੋ ਉਹਨਾਂ ਦੇ ਸਾਹਮਣੇ ਮਜਬੂਰੀਆਂ 'ਚ ਹੁੰਦਾ ਉਹ ਉਹਦੇ 'ਤੇ ਕਹਿੰਦੇ। ਤਾਂ ਅੱਜ ਜੇ ਉਹ ਇੱਥੋਂ ਤੱਕ ਪਹੁੰਚੇ ਆ ਤਾਂ ਤੁਹਾਡੇ ਭਰੋਸੇ ਤੇ ਪਹੁੰਚੇ ਆ, ਤੁਹਾਡੀ ਲਾਇਬਿਲਟੀ ਆ, ਤਾਂ ਤੁਸੀਂ ਉਸ ਲਾਇਬਿਲਟੀ ਤੋਂ ਭੱਜਦੇ ਪਏ ਹੁਣ। ਤਾਂ ਇਹਦੇ ਵਿੱਚ ਮੇਰੇ ਖਿਆਲ ਦੇ ਨਾਲ ਸਰਕਾਰ ਦਾ ਸਿੱਧੇ ਤੌਰ ਤੇ ਨੁਕਸ ਆ, ਕਾਲਜਾਂ ਦਾ ਨੁਕਸ ਜਿਹੜਾ ਉਹ ਕੋਈ ਨੀ ਹੈਗਾ, ਕਿਉਂਕਿ ਕਾਲਜਾਂ ਤੇ ਪੰਜਾਬ ਦੇ ਵਿੱਚ ਜਿੰਦਰੇ ਵੱਜਣ ਡਿਆ ਧੜਾਧੜ। ਇਹਨਾਂ ਦੀ ਇੰਡਸਟਰੀ ਜਿਹੜੀ ਆ, ਯਾਨੀ ਜੋ ਪ੍ਰਾਈਵੇਟ ਵਿਦਿਆ ਸੈਕਟਰ ਹੈ ਜਿਹੜਾ, ਉਹ ਤੇ ਸਾਰੀ ਫੇਲ ਹੋ ਗਈ ਆ। ਜਿਹੜਾ ਕਰਦੇ ਆ ਮੁੰਡੇ ਆਈਲੈਟਸ, ਕੁੜੀਆਂ ਆਈਲੈਟਸ ਕਰਦੀਆਂ ਜਿਹੜੀਆਂ, ਉਹ ਆਈਲੈਟਸ ਦੇ ਬੈਂਡਾਂ ਨੇ ਇਹਨਾਂ ਦਾ ਤਾਂ ਬੈਂਡ ਵਜਾ ਰੱਖਿਆ ਕਾਲਜਾਂ ਦਾ। ਸੋ ਕਾਲਜਾਂ ਦਾ ਕੋਈ ਕਸੂਰ ਨਹੀਂ ਹੈ, ਉਹਨਾਂ ਨੇ ਤਾਂ ਆਪਣੇ ਸਟਾਫ ਨੂੰ ਵੀ ਤਨਖਾਹ ਦੇਣੀ ਆ, ਆਪਣੇ ਖਰਚੇ ਵੀ ਕੱਢਣੇ ਆ, ਲੋਨ ਵੀ ਮੋੜਨੇ ਆ। ਤਾਂ ਸਭ ਤੋਂ ਵੱਡੀ ਲਾਇਬਿਲਿਟੀ ਜੇ ਬਣਦੀ ਹੈ ਤਾਂ ਸਰਕਾਰ ਦੀ ਬਣਦੀ ਆ। ਸਾਡੇ ਲੋਕਾਂ ਨੂੰ ਇਸ ਪਾਸੇ ਧਿਆਨ ਦੇਣ ਦੀ ਜ਼ਰੂਰਤ ਆ, ਤਵੱਜੋ ਦੇਣ ਦੀ ਜ਼ਰੂਰਤ ਆ ਕਿ ਉਹ ਚੇਰੀ ਸਿੱਖਿਆ ਤੋਂ ਇੱਕ ਬਹੁਤ ਵੱਡੇ ਵਰਗ ਨੂੰ ਇਹ ਮਹਿਰੂਮ ਕਰ ਰਹੇ ਨੇ। ਜੀ ਜੀ ਜੀ, ਅਤੇ ਮਿੰਟੂ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਸਾਡੇ ਨਾਲ ਜੁੜੇ, ਇਹਨਾਂ ਖਬਰਾਂ ਬਾਰੇ ਤੁਸੀਂ ਜਾਣਕਾਰੀ ਦਿੱਤੀਆਂ। ਅਗਲੀ ਵਾਰ ਤੱਕ ਲਈ ਮਿਹਰਬਾਨੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਰੋਤੇ, ਇੱਥੇ ਹੀ ਸਾਡਾ ਅੱਜ ਦਾ ਇਹ ਪ੍ਰੋਗਰਾਮ ਉਹ ਸਮਾਪਤ ਹੈ। ਮਿਲਦੇ ਹਾਂ ਤੁਹਾਨੂੰ ਸਾਰਿਆਂ ਨੂੰ ਅਗਲੀ ਵਾਰ, ਉਦੋਂ ਤੱਕ ਲਈ ਮੇਰੇ ਵੱਲੋਂ ਵੀ ਪਿਆਰ ਭਰੀ ਨਿੱਘੀ ਸਤਿ ਸ਼੍ਰੀ ਅਕਾਲ। ਜਿਉਂਦੇ ਵਾਸਤੇ ਰਹੋ, ਹੱਸਦੇ ਖੇਡਦੇ ਰਹੋ, ਸੁਣਦੇ ਰਹੋ ਜੀ ਪੰਜਾਬੀ ਰੇਡੀਓ USA।